जस्टिव देख रहे हो तुसी, मैं के पी सिंह टू द पॉइंट में तुहाडा सब का स्वागत करता। सरदरुत इजलास दे मौके मुख्यमंत्री ने एक संबोधन किया, तो उस संबोधन के दौरान उन्होंने बहुत वड्डियां टिप्पणियां कीतियां। अज उन्हां दा मूड किहो जिहा नज़र आया, इस ते भी सवाल होने लाजमी है। तो एक शब्द उन्होंने बोलिया कि देश लई फिर रोल मॉडल बनिया पंजाब, वो किस कंटैक्स विच किया सीगा, इस नूं समझण दी सानूं बहुत जरूरत हैगी है। राजपाल वाले मुद्दे ते सुप्रीम कोर्ट के मुद्दे ते भी उन्होंने टिप्पणियां कीतियां, ते विरोधी धिर बारे भी उन्होंने शब्द बोले। उन्होंने ये भी कहा कि सानूं पंजाब लई मिल के काम करन दी जरूरत हैगी। इहोजिहां चीज़ां साडे सामने आईयां, ते इहदे विचाले जिहड़े मनी बिल आ उहनां दा जिक्र होया, ते दो ते तीन पंज जिहड़े अहम बिल आ इस सैशन दे विच मनी बिल जिहड़े उह आणे आ, दो जिहड़े पास भी हो चुके आ वह भी साढ़े सामने है। तो इस आर्टिफिशियल इंटैलीजेंस का जिक्र किया, क्यों किया गया, इस समझ की कोशिश करेंगे। 540 किलोमीटर सड़क गायब हो गई ने पंजाब चो, पता नहीं उन्होंने रिपेयर चलती पी है, किस तरीके चलती पी है, मुख्यमंत्री साहब ने किस लहजे में किया, इस भी समझ की कोशिश करेंगे। वड्डा सवाल यही पूछा कि रोल मॉडल बनिया पंजाब। मुख्यमंत्री भगवंत मान हरा ने कहा कि सुन लिया, पंजाब एक बार फिर रोल मॉडल बन गया पूरे देश वास्ते, कि पंजाब वाला फैसला जो पढ़ के आ जाओ फिर गल कर लियो। तमिलनाडु वाले का काम बन गया, तेलंगाना वाले का चलो इलेक्शन ने पता नहीं जनता ने की करना है, बंगाल के हालात सुखावे हो गए। सो असी चाहते नहीं कि गवर्नर हाउस ते सरकार दे विच कोई तकरारा रहन, वो बेखौफ हो के बिना डर तो टैक्स देन लग जाते हैं कि सरकार साड़ी साढ़े दी टैक्स आ पैसा वापस आऊ। सो ये विश्वास टुटिया होया सीगा पिछले 70 सालों, पर यह विश्वास असी 1.5 साल से विश्वास बन गया। दिल्ली च तो बहुत चिर पहला बन गया सी, असी उहदे विच नाल AI इंट्रोड्यूस करती, उहदे विच आर्टिफिशियल इंटैलीजेंस, वह की क्या एक लेजर है, गड्डी च रखो डिग्गी खोल लो, एक एक अगे लेजर लगे हुआ, वह गड्डी नूं सड़क के उत्तों दी लै जाओ। थानू हैरानी होगी कि 65,000 किलोमीटर सड़कों का एक गैस असी करवाया, 163.26 करोड़ रुपया मैनुअल एस्टीमेट नालों घट हो जी। कल्ला घट नहीं होया, कल्ला घट नहीं होया, 540 किलोमीटर यहोजियां सड़कां लभियां जिहड़ियां है ही नहीं। हर रोज़ कोई ना कोई यहोजी गल कि जिवें पंजाब जिहड़ा देश का हिस्सा ही ना होवे, जबकि सब तो वड्डी फूटबॉल दे विच असीं सब तो वड्डा हिस्सा पाउने आ। सो BJP जिहड़ी पार्टी इन्नी एंटी पंजाब चल रही है हर गल ते, कि उन्हां दा मन है कि MSP खत्म कर दो, पराली कल्ला पंजाब ही फूकदा है, पराली दे परचे करो किसानां ते, इन्हां नूं इन्हां दे कर्जा देना बंद कर दो, इन्हां नूं आह कर दो। वड़ा सवाल असीं ये पुछांगे कि सरदरुत इजलास में सियासी गर्मी विचाले आवाम लई किहड़ा एक्शन प्लान नज़र आया, इस सवाल ते बहस होगी। जिहड़ा पैनल साडे नाल तारुफ करा रहे हैं राजू विलियम, सीनियर जर्नलिस्ट ने, Scooper.in इंग्लिश जी वैबसाइट है उनके एडिटर ने। राजू विलियम तुहाड़ा बहुत स्वागत है, इन्हां बड़ा लंबा तजर्बा पत्रकारिता दा, बड़ियां विधानसभावां इन्होंने कवर कीतियां। राजू जी बहुत स्वागत है। एडवोकेट जसदेव सिंह आम आदमी पार्टी स्पोक्सपर्सन है, जसदेव जी तुहाडा बहुत स्वागत है। एडवोकेट अशप्रीत सिंह खड़ियाल कांग्रेस की चीफ स्पोक्सपर्सन ने, मिस्टर खड़ियाल तुहाडा बहुत स्वागत है। शमेंद्र कौर संधु श्रोमणी अकाली दल के स्पोक्सपर्सन ने, शमेंद्र कौर संधु तुहाडा बहुत स्वागत है। संजय कपूर भारतीय जनता पार्टी स्पोक्सपर्सन ने, CAB ने, संजय कपूर तुहाडा बहुत स्वागत। राजू जी, ये रोल मॉडल बनया पंजाब जिहड़ा मुख्यमंत्री साहब ने टिप्पणी की है, ये इस टिप्पणी से तुहानू कोई सवाल तो नहीं है? देखो वैसे यही सवाल जो तुम, क्योंकि ये सवाल जो है पोलीटिकल नोइयत का है, जो तुम इन्हों सवाल जो पुछते जो पोलीटिकल पार्टियां बुला रहे हैं, तो पूछा क्योंकि उन्होंने जजमेंट का हवाला दिता, सुप्रीम कोर्ट के जजमेंट का हवाला दिता उन्होंने। पर जजमेंट का जो हवाला दिता है तो कोई ऐदा की गल नहीं भी मॉडल, हाँ वो दावा कर सकते हैं मॉडल है, ऐसा तो बहुत सारिया यहोजियां गल्लां हैगियां जिथे सूबा सरकारां जिहड़ियां सुप्रीम कोर्ट च जांदियां ने, कल्ली पंजाब दी नहीं होर बड़े मसलियां ते
और उत्थे सुप्रीम कोर्ट जो उन्होंने हक च फैसला करती हैगी है तो वह भी क्लेम कर सकते हैं भी साढ़े मॉडल दिन एक गल है गवर्नर जता से जो विवाद से किया है चलो आप उस नहीं जाते कुल मिला के चलो रोल मॉडल के सवाल तो अगे बढ़ते सवाल किया तुसी जिहड़ा सवाल किया है कि गवर्नेंस है जिहड़ी उहनूं रोड मॉडल के रूप में पेश करने की जरूरत हैगी है। मैं उसे सवाल ते आ रहा सर, मैं उसे सवाल ते आ रहा राजू जी, आपां डिबेट अगे वधाउंदे आ। इसलिए इन्हां नूं पावर च लियांदा, इसलिए इन्हां नूं वोटां दित्तियां। आर्टिफिशियल इंटैलीजेंस उहनां जिक्र किया, उन्होंने डाटा दिता 65,000 किलोमीटर सड़कों के बारे पता किया गया, 163.26 करोड़ मैनुअल एसटीमेट नालों घट्ट, ते नाल उन्होंने कहा 540 किलोमीटर सड़क गायब पाईआं गईआं। राजू जी तुसीं सुणिआ सर? बिल्कुल बिल्कुल। इहदा मतलब की है सर? देखो ये ना वधिया गल है, मैं मानता है कि आर्टिफिशियल इंटैलीजेंस जिहड़ी हैगी है उहदा इस्तेमाल जिहड़ा इन्होंने किया है और जिहदा आधार जिहड़ा है डिजिटल टेक्नोलॉजी है और जिहदे बहुत वधिया उसारू जिहड़े हैगे है वह नतीजे जिहड़े है वह निकल सकते जे असीं उन्होंने इस्तेमाल करिए। पहली गल तो हैगी है कि बई जिवें इन्होंने उदाहरण दिती है मुख्यमंत्री जी ने कि बई 540 किलोमीटर की जिहड़ी जिहड़ी लंबाई जिहड़ी है वह निर्धारित है, ठीक है जी, वह जमीन तो नहीं है ही है, लेकिन उहदा उहदी उहनूं बणिया भी विखाया गया, उहदे फंड भी जिहड़े हैगे उह क्लेम कर ले गए। तो सीधा सीधा उहनां दा इह हैगा कि आर्टिफिशियल इंटैलीजेंस नूं वरत के एक करप्शन नूं जिहड़ा हैगा डिटैक्ट करन वाला एक एक मौका जिहड़ा उहनां नूं मिलिआ। देखो इह समें दे हाण दी गल है, इकली पंजाब सरकार नहीं, सारे पूरे विश्व च हो रहा है, भारत सरकार दूजिया सूबा सरकार भी कर रही है। बहुत देर पहला जो चंद्रबाबू नायडू जो आंध्रा के मुख्यमंत्री बने से तो उदो उन्होंने एक हब स्थापित की थी बहुत देर पहला, ठीक है, लेकिन जे दा इस्तेमाल इस काम लिए करते हैं तो यह बहुत वधिया गल है और इस चीज न होर कला सिर्फ सड़कों का जो निर्माण है उहदे विच पूर्णताइयां उहदे विच करप्शन जिहड़ी है लभण वास्ते नहीं, इहनूं जिहड़ी गवर्नेंस हैगी है एडमिनिस्ट्रेशन है वो हर पहलू के उत्ते लाजम करना चाहिए। फॉर एग्जाम्पल मैं तुम दसदा है कि आ जी बायोमेट्रिक हैगी है ये भी इसे का एक अंग है इस डिजिटल टेक्नोलॉजी का, यकीनी बना हाजिरी यकीनी बना, ठीक है जी। तो मेरा कहने का मतलब है कि एक उसारू गल हैगी है, लेकिन ये एक गल नोट जरूर करनी चाहिए मुख्यमंत्री साहब को, यह हैगी है कि भाई जी टेक्नोलॉजी है ना वो बड़ी बेलिहाज होंगी, ना तो तुसी कुछ घटा सकते हैं ना तुसी बढ़ा सकते हैं, इस करके इन्हां नूं राजनीतिक तौर पर कर सके जो कोई बयान देंदे हैगे ने जिवें आह गल कर दित्ती दी साडा मॉडल हैगा जिहड़े दावे हैगे है ते जदों उह आर्टिफिशियल इंटैलीजेंस इस्तेमाल करके तुसी एक्चुअल परफॉर्मेंस नूं आपदी नूं उह मापोगे तां उहदे विच फर्क ना रहे तुहाडे दावियां तों दे। फॉर एग्जाम्पल इन्होंने क्या है कि जी साडी पार्टी इनकलाबी पार्टी इनकलाब है, इनकलाब का मतलब हुंदा है जी जो सिस्टम हैगा साडा हैगा उहदे च मूल रूप बदलाव जिहड़ा है यह इनकलाब दा हुण लोग सोचते सीगे वी जिहड़ा बदलाव है जिहनूं इनकलाब कहिंदे है कि सब कुछ एक नवा हो जूगा, हुण उह हकीकत हो नहीं रही हैगी। इस करके मैनूं लगदा कि इन्हां नूं थोड़ा जिहा शायद ये मजबूर करे आर्टिफिशियल इंटैलीजेंस को कि ऑन रिकॉर्ड हो गई यह गल, चलो तो लोग उम्मीद भी रखणगे, विरोधी पार्टियां भी इन्हां तों और टिप्पणीकार समीक्षक जिहड़े हैगे ने उह भी इन्हां तों इन्हां ते किंतु परंतु करनगे कि भाई जे तुसीं आर्टिफिशियल इंटैलीजेंस नूं होरां थावां ते लागू नहीं करदे और तुहाडी कहिणी ते करनी जिहड़ी हैगी ओहदे विच जिहड़ा अंतर है क्योंकि हर चीज नूं आर्टिफिशियल इंटैलीजेंस जिहड़ी हैगी है तुहानूं पहलां कहा हैगा इह बड़ी बेलिहाज हैगी है, ਉੱਥੇ ਤੁਸੀਂ ਆਪ ਕਹਿ ਕੇ ਆਪਣੇ ਕਹਿ ਤੋਂ ਪਿੱਛੇ ਨਹੀਂ ਮੁੜ ਸਕਦੇ ਹੈਗੇ ਜੋ ਤੁਸੀਂ ਕਿਹਾ ਹੈਗਾ। ਹੁਣ ਸਵਾਲ ਹੈ ਕਿ ਜਿਹੜੇ 540 ਕਿਲੋਮੀਟਰ ਹੈਗੇ ਆ ਆਰਟੀਫਿਸ਼ਲ ਇੰਟੈਲੀਜੈਂਸ ਨੇ ਉਹ ਲੱਭ ਤਾਂ ਲਏ ਹੈਗੇ ਆ, ਹੁਣ ਉਹ 540 ਕਿਲੋਮੀਟਰ ਜਿਹੜਾ ਹੈਗਾ ਬਹੁਤ ਵੱਡਾ ਹੁੰਦਾ, ਕਿੰਨੇ ਪੈਸੇ ਕਿਹਦੀ ਜੇਬ 'ਚ ਨੇ ਉਹ ਵੀ ਇਹਨਾਂ ਨੂੰ ਆਰਟੀਫਿਸ਼ਲ ਇੰਟੈਲੀਜੈਂਸ ਦੇ ਰਾਹੀਂ ਪਤਾ ਕਰਨਾ ਚਾਹੀਦਾ ਵੀ ਕਿਹਦੇ ਕੋਲ ਠੀਕ ਹੈ ਸਰ ਮੈਂ ਆ ਰਿਹਾ ਸਰ ਉਹ ਪੈਸੇ ਜਿਹੜੇ ਜਿਹੜੇ ਨੇ ਖਾਤੇ ਤੁਸੀਂ ਬੜਾ ਇੰਪੋਰਟੈਂਟ ਸਵਾਲ ਚੁੱਕਿਆ, ਇਹ ਪਹਿਲਾਂ ਵੀ ਇਹਦੀ ਰਿਪੋਰਟ ਹੋਈ ਸੀਗੀ ਪਰ ਮੁੱਖ ਮੰਤਰੀ ਦਾ ਵਿਧਾਨ ਸਭਾ ਵਿੱਚ ਬੋਲਣਾ ਇਸ ਨੂੰ ਮੁੱਦਾ ਬਣਾ ਗਿਆ ਬਹੁਤ ਵੱਡਾ, ਤੇ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਮੁੱਖ ਮੰਤਰੀ ਦਾ ਮੂਡ ਕਿਹੋ ਜਿਹਾ ਨਜ਼ਰ ਆਇਆ ਓਪੋਜੀਸ਼ਨ ਨਾਲ ਅੱਜ
ਕਿਹੋ ਜਿਹਾ ਬਿਹੇਵ ਸੀਗਾ ਉਸ ਦੀ ਵੀ ਗੱਲਬਾਤ ਹੋਣੀ ਲਾਜ਼ਮੀ ਆ। ਪਰ ਇਸ ਦੇ ਵਿਚਾਲੇ ਜਿਹੜਾ ਰੋਲ ਮਾਡਲ ਦੀ ਗੱਲ ਆ, ਰੋਲ ਮਾਡਲ ਆ ਜਿਹੜਾ ਪੰਜਾਬ ਕਿਵੇਂ ਬਣਿਆ ਹੈਗਾ, ਅਸੀਂ ਇਹ ਪਹਿਲਾ ਸਵਾਲ ਕੀਤਾ ਸੀਗਾ ਅਤੇ ਉਸ ਸਵਾਲ ਦੇ ਜਵਾਬ ਵਿੱਚ ਗਵਰਨੈਂਸ ਮਾਡਲ ਆ ਜਿਹੜਾ ਉਹ ਸਾਡੇ ਜਵਾਬ ਦੇ ਵਿੱਚ ਅੱਗੇ ਸਾਡੇ ਸਾਹਮਣੇ ਆਇਆ ਅਤੇ ਇਸ 'ਤੇ ਹੋਰ ਬਹਿਸ ਕਰਾਂਗੇ। ਵਾਪਸ ਆ ਰਿਹਾ। ਇਹਦਾ ਮਤਲਬ ਪੰਜਾਬ ਇੱਕ ਵਾਰੀ ਫੇਰ ਰੋਲ ਮਾਡਲ ਬਣ ਗਿਆ ਪੂਰੇ ਦੇਸ਼ ਵਾਸਤੇ। ਮੁੜ ਤੋਂ ਤੁਹਾਡਾ ਸਵਾਗਤ। ਵੱਡਾ ਸਵਾਲ ਅਸੀਂ ਪੁੱਛ ਰਹੇ ਹਾਂ, ਸਰਦ ਰੁੱਤ ਇਜਲਾਸ 'ਚ ਸਿਆਸੀ ਗਰਮੀ ਵਿਚਾਲੇ ਆਵਾਮ ਲਈ ਕਿਹੜਾ ਐਕਸ਼ਨ ਪਲਾਨ ਨਜ਼ਰ ਆਇਆ? ਜਸੇਤ ਜੀ, ਮੁੱਖ ਮੰਤਰੀ ਸਾਹਿਬ ਅੱਜ ਬਦਲੇ ਬਦਲੇ ਨਜ਼ਰ ਆ ਰਹੇ ਸੀਗੇ, ਅਪੋਜੀਸ਼ਨ ਨਾਲ ਵੀ ਉਹਨਾਂ ਨੇ ਜਿਹੜਾ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਆ, ਅਤੇ ਰਾਜਪਾਲ ਬਾਰੇ ਵੀ ਕਿਹਾ ਵਿਵਾਦ ਨਹੀਂ ਵਧਣਾ ਚਾਹੀਦਾ ਗਾ, ਬਿੱਲ ਆ ਜਿਹੜੇ ਹੁਣ ਪਾਸ ਹੋ ਜਾਣਗੇ। ਜਸੇਤ ਜੀ, ਸਵਾਲ ਆ ਜਿਹੜਾ ਰਾਜੂ ਵਿਲੀਅਮ ਹੋਣਾ ਚੱਕਿਆ ਕਿ ਆਰਟੀਫਿਸ਼ਲ ਇੰਟੈਲੀਜੈਂਸ ਰਾਹੀਂ ਤੁਸੀਂ ਇਹ 540 ਕਿਲੋਮੀਟਰ ਜਿਹੜਾ ਬਹੁਤ ਵੱਡਾ ਮੁੱਦਾ ਖੜਾ ਕਰਤਾ ਜਸੇਤ ਜੀ, ਐਕਚੁਅਲ 'ਚ ਇਹ ਚੀਜ਼ਾਂ ਨਿਕਲ ਕੇ ਆਉਣਗੀਆਂ ਬਾਹਰ? ਜਸੇਤ ਜੀ, ਐਕਚੁਅਲ ਵਿੱਚ ਸਾਨੂੰ ਕੀ ਪਤਾ ਲੱਗੂਗਾ? 540 ਕਿਲੋਮੀਟਰ ਸੜਕਾਂ ਗਾਇਬ ਹੋਈਆਂ ਅਤੇ ਕੌਣ ਖਾ ਗਿਆ ਸਰ? ਜਸੇਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਰਵੱਈਆ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਗਵਰਨਰ ਸਾਹਿਬ ਦੇ ਪ੍ਰਤੀ ਜਾਂ ਓਪੋਜੀਸ਼ਨ ਸਾਹਿਬ ਦੇ ਪ੍ਰਤੀ ਕੋਈ ਚੇਂਜ ਸੀਗਾ, ਦੇਖੋ ਸ਼ੁਰੂ ਤੋਂ ਜੇ ਆਪਾਂ ਪਿਛਲੇ ਸਾਲ ਦੇਖ ਲਈਏ ਤਾਂ ਗਵਰਨਰ ਪੁਰੋਹਿਤ ਜੀ ਨਾਲ ਬਹੁਤ ਸਟੇਜ ਸਾਂਝੀਆਂ ਵੀ ਕੀਤੀਆਂ ਸੀਗੀਆਂ ਮਾਨ ਸਾਹਿਬ ਨੇ, ਐਂਡ ਹੱਸਦੇ ਖੇਡਦੇ ਸੀਗੇ। ਉਹ ਤਾਂ ਫਿਰ ਜਦੋਂ ਵਿੱਚ ਸੈਂਟਰ ਦੇ ਕਹਿਣ 'ਤੇ ਜਦੋਂ ਦਖਲ ਅੰਦਾਜ਼ੀ ਸ਼ੁਰੂ ਹੋ ਗਈ ਅਤੇ ਫਿਰ ਤਲਕੀ ਭਾਵੇਂ ਦੋਨੋਂ ਪਾਸੇ ਆ ਗਈ ਹੋਵੇ, ਉਹ ਖੈਰ ਹੁਣ ਸਭ ਕੁਛ ਆਈ ਹੋਪ ਕਿ ਅੱਗੇ ਠੀਕ ਰਹੇਗਾ। ਹੁਣ ਜਿਹੜੀ ਗੱਲ ਤੁਸੀਂ ਆਰਟੀਫਿਸ਼ਲ ਇੰਟੈਲੀਜੈਂਸ ਦੀ ਕਰ ਰਹੇ ਹੋ, ਦੇਖੋ ਆਰਟੀਫਿਸ਼ਲ ਇੰਟੈਲੀਜੈਂਸ ਬਾਰੇ ਮਾਨ ਸਾਹਿਬ ਜੁਲਾਈ ਅਗਸਤ ਸਤੰਬਰ ਦਾ ਇਨਫੈਕਟ 2-3 ਵਾਰੀ ਕਹਿ ਚੁੱਕੇ ਆ ਆਲਰੇਡੀ। ਸਿਰਫ ਰੋਡਜ਼ ਦੀ ਕੰਸਟਰਕਸ਼ਨ ਵਾਸਤੇ ਹੀ ਨਹੀਂ, ਉਹ ਪੁਲਿਸ ਦੇ ਵਿੱਚ ਵੀ ਆਰਟੀਫਿਸ਼ਲ ਇੰਟੈਲੀਜੈਂਸ ਦੀ ਗੱਲ ਕਰ ਚੁੱਕੇ ਆ। ਹੁਣ ਜਿਵੇਂ ਇਹ ਆਟਾ ਦਾਲ ਸਕੀਮ ਹੈ, ਆਟਾ ਦਾਲ ਸਕੀਮ ਦੇ ਵਿੱਚ ਸਪੈਸ਼ਲੀ ਕੈਮਰੇ ਵੀ ਲੱਗ ਰਹੇ ਹੈ, ਬਾਇਓਮੈਟ੍ਰਿਕ ਮਸ਼ੀਨਾਂ ਵੀ ਲੱਗ ਰਹੀਆਂ, ਐਂਡ ਉਹਦੇ 'ਚ ਜਿਹੜਾ ਇਲੈਕਟ੍ਰੀਕਲ ਕੰਡੇ ਜਿਹੜੇ ਨੇ, ਇਲੈਕਟ੍ਰੋਨਿਕ ਕੰਡੇ, ਉਹ ਵੀ ਲੱਗ ਰਹੇ ਹੈ। ਤਾਂ ਕਿ ਜਿਵੇਂ ਪਹਿਲਾਂ ਹੁੰਦਾ ਸੀਗਾ ਕਿ ਵੀ ਆਪਣੇ ਹੀ ਕੈਡਰ ਨੂੰ ਦੇਣਾ, ਜਿਵੇਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਹੁੰਦਾ ਰਿਹਾ, ਉਹ ਤਾਂ ਕਿ ਇੱਕ ਸਹੀ ਜਿਹੜੇ ਲੋਕ ਜਿਹਨਾਂ ਦਾ ਨਾਮ ਦਰਜ ਹੈ ਐਂਡ ਜਿਹੜੇ ਜ਼ਰੂਰਤਮੰਦ ਲੋਕ ਨੇ ਉਹਨਾਂ ਤੱਕ ਹੀ ਆਟਾ ਦਾਲ ਪਹੁੰਚੇ। ਸੋ ਇਹ ਇੱਕ ਸਮਝੋ ਤੁਸੀਂ ਕਿ ਵੀ ਇਹ ਇੱਕ ਤਰੀਕੇ ਨਾਲ ਸਾਡੀ ਅਕਾਊਂਟੇਬਿਲਿਟੀ ਹੈ, ਟਰਾਂਸਪੇਰੈਂਸੀ ਹੈ, ਐਂਡ ਜੇ ਅਸੀਂ ਆਪਣੇ ਉੱਪਰ ਟਰਾਂਸਪੇਰੈਂਸੀ ਕਰਨ ਨੂੰ ਤਿਆਰ ਹਾਂ ਤੇ ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਹ ਅਸੀਂ ਲੋਕਾਂ ਦੇ ਵਿੱਚ ਮੂੰਹ ਲੈ ਕੇ ਜਾਣਾ ਹੈ, ਆਪਣੇ ਕੰਮ ਲੈ ਕੇ ਜਾਣਾ ਹੈ, ਲੋਕਾਂ ਨੂੰ ਦਿਖਾਉਣਾ ਹੈ ਕਿ ਦੇਖੋ ਅਸੀਂ ਟਰਾਂਸਪੇਰੈਂਸੀ ਰੱਖੀ। 540 ਕਿਲੋਮੀਟਰ ਤੁਸੀਂ ਪ੍ਰੂਵ ਕਰ ਪਾਓਗੇ? 540 ਕਿਲੋਮੀਟਰ ਤਾਂ ਆਲਰੇਡੀ ਪ੍ਰੂਵਡ ਹੀ ਹੋਣਾ। ਜੇ ਅੱਜ ਮਾਨ ਸਾਹਿਬ ਨੇ ਗੱਲ ਕੀਤੀ ਹੈ, ਇਹਦਾ ਮਤਲਬ ਇਹੀ ਹੈ ਨਾ ਕਿ ਉਹਨਾਂ ਦੇ ਸਾਹਮਣੇ ਆ ਗਿਆ ਡੇਟਾ ਜਿਸ ਬੇਸ ਤੇ ਉਹਨਾਂ ਨੇ 540 ਕਿਹਾ। ਉਹਨਾਂ ਨੇ ਇਹ ਨਹੀਂ ਕਿਹਾ ਵੀ ਕੁਛ 500 ਜਾਂ 600 ਦੇ ਆਸ ਪਾਸ, ਉਹਨਾਂ ਨੇ ਸਿੱਧਾ 540 ਕਿਹਾ, ਐਂਡ ਉਹਨਾਂ ਨੇ ਪੁਲਿਸ ਨਾਲ ਵੀ ਕਿਹਾ। ਸਿਰਫ ਇੱਥੇ ਹੀ ਨਹੀਂ, ਉਹਨਾਂ ਨੇ ਪੁਲਿਸ ਦੇ ਵਿੱਚ ਵੀ ਆਰਟੀਫਿਸ਼ਲ ਇੰਟੈਲੀਜੈਂਸ ਇੰਟਰੋਡਿਊਸ ਕੀਤਾ। ਠੀਕ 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 ਹੈ ਮਿਸਟਰ ਘੜਿਆਲ, ਅੱਜ ਮੁੱਖ ਮੰਤਰੀ ਜਦੋਂ ਬੋਲਦੇ ਪਏ ਸੀ ਤੇ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਅੱਗੇ ਬਾਜਵਾ ਸਾਹਿਬ ਨਾਲ ਤਲਖੀਆਂ ਵੀ ਹੋ ਗਈਆਂ ਸੀਗੀਆਂ ਪਿਛਲੇ ਬੈਠਕਾਂ ਦੇ ਵਿੱਚ, ਅਤੇ ਉਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਤੁਸੀਂ ਸਵਾਲ ਕਰੋਗੇ ਚੰਗੇ ਤਾਂ ਅਸੀਂ ਵੀ ਕਰਾਂਗੇ, ਜਵਾਬ ਵੀ ਦੇਵਾਂਗੇ, ਤਾਂ ਸਾਰੇ ਹੀ ਨਜ਼ਰ ਆਉਣਗੇ ਕੈਮਰਿਆਂ ਦੇ ਵਿੱਚ। ਉਹ ਕੈਮਰਿਆਂ ਲਈ ਟਿੱਪਣੀ ਤੁਹਾਨੂੰ ਚੰਗੀ ਤਰ੍ਹਾਂ ਪਤਾ, ਕੈਮਰਿਆਂ ਲਈ ਟਿੱਪਣੀ ਕਿਉਂ ਹੋਈ ਹੈ ਖੜਿਆਲ ਸਾਹਿਬ, ਤੁਸੀਂ ਇਸ ਪੂਰੇ ਮਾਮਲੇ ਨੂੰ ਭਲੀ ਭਾਂ ਜਾਣਦੇ ਹੋ। ਖੜਿਆਲ ਸਾਹਿਬ, ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦਾ ਮੂਡ ਆ ਜਿਹੜਾ ਪਹਿਲਾਂ ਨਾਲੋਂ ਬਦਲਿਆ ਨਜ਼ਰ ਆਇਆ? ਦੇਖੋ, ਮੂਡ ਕੋਰਟ ਜਾਣ ਕਰਕੇ ਬਦਲਿਆ ਕਿ ਹੋਰ ਕਿਸੇ ਕਾਰਨ ਕਰਕੇ ਬਦਲਿਆ, ਇਹ ਤਾਂ ਹੁਣ ਆਮ ਆਦਮੀ ਪਾਰਟੀ ਦੱਸ ਸਕਦੀ ਹੈ। ਲੇਕਿਨ ਮੈਂ ਇਹਨਾਂ ਨੂੰ ਇੱਕ ਚੀਜ਼ ਦੱਸਦਾ, ਜਿੱਥੋਂ ਤੱਕ ਕਿਉਂਕਿ ਤੁਸੀਂ ਕੈਮਰੇ ਦਾ ਵੀ ਜ਼ਿਕਰ ਕੀਤਾ, ਜਿਹੜੀ ਬ੍ਰੌਡਕਾਸਟਿੰਗ ਹੈਗੀ ਹੈ ਤੁਸੀਂ ਅੱਜ ਵੀ ਦੇਖ ਸਕਦੇ ਹੋ ਚੱਕ ਕੇ, ਉਹਦੇ ਵਿੱਚ ਜਦੋਂ ਸਰਕਾਰ ਦੇ MLAs ਬੋਲਦੇ ਆ ਫੋਕਸਡ ਨੇ, ਕੈਮਰਾ ਪੂਰਾ ਫੋਕਸ ਕਰਕੇ ਦਿਖਾਉਂਦਾ, ਇਨ ਇੰਟਾਇਰਿਟੀ ਉਹਨਾਂ ਦੀ ਆਡੀਓ ਚੱਕਦਾ ਹੈ, ਜਦੋਂ ਓਪੋਜੀਸ਼ਨ ਦੇ MLAs ਬੋਲਦੇ ਹੈ ਉਦੋਂ ਫੋਕਸ ਗਾਇਬ ਹੋ ਜਾਂਦਾ ਹੈ। ਸੋ ਦੇਅਰ ਫੋਰ ਇਹਨੂੰ ਵਿਤਕਰਾ ਕਹਿੰਦੇ, ਆਰਟੀਕਲ 14 ਫੰਡਾਮੈਂਟਲ ਰਾਈਟ, ਰਾਈਟ ਟੂ ਇਕੁਆਲਿਟੀ, ਆਰਟੀਕਲ 19 ਫਰੀਡਮ ਆਫ ਸਪੀਚ ਐਂਡ ਐਕਸਪ੍ਰੈਸ਼ਨ, ਦੋ ਫੰਡਾਮੈਂਟਲ ਰਾਈਟ ਸਾਰੇ ਓਪੋਜੀਸ਼ਨ MLAs ਦੇ ਵੈਲੀਏਟ ਹੋ ਰਹੇ, ਅਤੇ ਜਦੋਂ ਓਪੋਜੀਸ਼ਨ MLAs ਦੇ ਹੱਕ ਵੈਲੀਏਟ ਹੁੰਦੇ ਹੈ, ਇਟ ਟ੍ਰਿਕਲਸ ਡਾਊਨ ਟੂ ਵਾਇਲੇਟਿੰਗ ਦ ਰਾਈਟਸ ਆਫ ਦੇਅਰ ਕੰਸਟੀਚੁਐਂਟਸ, ਜਿਹਨਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਭੇਜਿਆ, ਕਿਉਂਕਿ ਉਹਨਾਂ ਨੂੰ ਆਪਦਾ ਰੈਪ੍ਰੈਜੈਂਟੇਟਿਵ ਹੀ ਨਹੀਂ ਕਦੇ ਕਦੇ ਨਜ਼ਰ ਆਉਂਦਾ, ਪਤਾ ਹੀ ਨਹੀਂ ਲੱਗਦਾ ਕੌਣ ਬੋਲ ਰਿਹਾ ਹੈ। ਦੂਜਾ ਇਹ ਹੈ ਕਿ ਬਾਜਵਾ ਸਾਹਿਬ ਨੇ ਦੋ ਰਿਟਨ ਰੈਪ੍ਰੈਜੈਂਟੇਸ਼ਨਸ 1 June 2022 ਦੇ ਵਿੱਚ ਦਿੱਤੀ ਸੀ ਵੀ ਵਿਤਕਰਾ ਹੋ ਰਿਹਾ, ਸਪੀਕਰ ਸਾਹਿਬ ਨੂੰ ਉਹਦਾ ਕੋਈ ਜਵਾਬ ਨਹੀਂ, ਕੋਈ ਰੈਜ਼ੋਲਿਊਸ਼ਨ ਨਹੀਂ। ਦੂਜੀ ਦਿੱਤੀ ਗਈ July 2023 ਦੇ ਵਿੱਚ, ਉਹਦਾ ਕੋਈ ਜਵਾਬ ਨਹੀਂ, ਕੋਈ ਰੈਜ਼ੋਲਿਊਸ਼ਨ ਨਹੀਂ। ਦੇਅਰ ਫੋਰ ਸਾਨੂੰ ਕੋਰਟ ਜਾਣਾ ਪਿਆ, 1.5 ਸਾਲ ਆਲਮੋਸਟ ਹੋ ਗਿਆ KPG, ਲੇਕਿਨ ਇਸ਼ੂ ਰਿਜ਼ੋਲਵ ਨਹੀਂ ਹੋਇਆ। ਅਤੇ ਮੈਂ ਇੱਥੇ ਜਸਤੇਜ ਜੀ ਨੂੰ ਕਹੂੰਗਾ, ਜਸਤੇਜ ਜੀ ਜਦੋਂ ਅਸੀਂ ਕੋਰਟ ਵੀ ਗਏ ਨਾ, ਅਤੇ ਬ੍ਰੌਡਕਾਸਟਿੰਗ ਪਾਰਟੀ ਹੈ ਕੌਣ, ਇਹ ਕੁਐਰੀ ਓਨਰੇਬਲ ਕੋਰਟ ਨੇ ਪਾਈ ਸੀ,
जिहदा असीं जवाब दिता कि रूल बुक दे विच डिफाइन नहीं किया, इन्हां ने एक प्रॉपर मैकेनिज़म नहीं अडोप्ट किया। एक तो जे तुसीं मैनूं गलत साबित कर सको दस के भी ब्रॉडकास्टिंग पार्टी है कौन, तो मैनूं बड़ा अच्छा लगेगा भी मैनूं गलत साबित करता दिखा सको। दूजी गल यह है कि जदों ब्रॉडकास्टिंग हुंदी है पार्लीमेंट दे विच साडी पेरेंट बॉडी दे विच, उत्थे प्रॉपर मैकेनिज़म है सांसद टीवी दा, ते ए मैकेनिज्म जे आम आदमी पार्टी अडॉप्ट कर ले ते मैनू लगदा बराबरी हो। चलो तुहाडा सवाल आ गया, हाँ, तां मैं कैमरे दी गल कीती है, मैनू थोड़ा टाइम होर दे दो, बड़े जरूरी पॉइंट है। जित्थों तक इन्होंने कहा भी पंजाब देश लई रोल मॉडल है, पंजाब शुरू तो रोल मॉडल है पूरे देश लई, फूड बोल है जी, असीं अगे भी रहूगा हमेशा रहूगा, लेकिन पंजाब सरकार नहीं रोल मॉडल बन पा रही क्योंकि पंजाब सरकार फेल हुई है लॉ एंड ऑर्डर ते, नशे दे मुद्दे ते, करप्शन दे मुद्दे ते, महिला सशक्तिकरण दे मुद्दे ते, वादे डिलीवर करन ते, किसानां दे मुद्दे ते, ते उस तों बाद जिहड़ा हड़ा दा मुआवजा तुसीं देना सीगा ते इलीगल माइनिंग ते। मैं कहना केपी जी ये तां कहिंदे सी असीं जी माइनिंग चों 20,000 करोड़ कढ के लावांगे पंजाब दे वेलफेयर ते, वो तो होया नहीं, लेकिन इलीगल माइनिंग दे केस अगे आउण लग गए। हुण दूजी गल मैं इन्हां नूं कहूंगा कि अंडरमाइन कर रहे डेमोक्रेसी, मेरा सवाल है केपी जी, ये कन्फ्रंट करियो इन्हां नूं। इंडियन एक्सप्रैस की रिपोर्ट है, ये लिखा की है, मैं कैमरे से भी दिखा दिना, मैं पढ़ भी दिना के भी जी तुसी भी देख लो। ये लिखा यह है कि विंटर सैशन ऑन नवंबर 28-29 CM मीट्स लैजिस्लेटर, मान साहब आपके MLAs मिलते हैं, मीटिंग होंगी है, मिनिस्टर मिलते हैं, तो उन्होंने कहें आपकी सरकार से हमला ना बोलो हाउस के, मतलब कि लोकतंत्र किवें अंडरमाइन करना है, डंडा तंत्र के तब्दील करना, यह तो वधिया उदाहरण नहीं हो सकता। तो इदा दी गल कदे पहला होई भी नहीं। लास्ट चीज, इन्हां दे आपदे अज इक MLA ट्रांसपोर्ट मिनिस्टर साहब नूं पुछ रहे सीगे, कहिंदे इत्थे जी इलीगल टैक्सीज का बड़ा इशू है, बहुत वड्डा कंसर्न है, तो कहिंदे मैं SSP साहब नूं भी लिख के देख लिया, मैं ट्रांसपोर्ट महकमे नूं भी लिख के देख लिया, मैं इधर भी लिख के देख लिया, लेकिन इहदा हल कोई नहीं होया, हजारां टैक्सी इलीगल चल रही है। लेकिन मैं एक गल कहूंगा, जे एक MLA की सुनवाई इन्हों की आपकी सरकार च नहीं हैगी, तो लोगों की सुनवाई कितनी होगी, यदा हिसाब तुम ये गल तो ला सकते हो। तो मैं इन्होंने एक गल पूछूंगा कि जसतेज जी, एक सिंपल 2+2=4 होंगे, ये आप समझते हैं, ज्यादा इशूज 10 दिनों के कवर होंगे कि 2 दिनों के कवर होंगे, भी तुम सू दस दो। ठीक ठीक है, ठीक है। शमिंदर कौर संधू, शमिंदर कौर संधू, जो सरदरोते इजलास के सब कुछ दिखिया, श्रोमणी अकाली दल का पहला टेक की है? जी केपी जी, जिहड़ा ये विधानसभा सैशन अज देखण नूं मिलिया है, ये विधानसभा सैशन घट ते मियां मिठू सैशन ज़्यादा लगता सी। अपनी तारीफ आप ही करी जांदे ने, हर एक मंत्री ये बोलन तो सिवा कि आ मैं ये किया, मैं ये किया, इस तो इलावा उन्होंने किया की है सैशन दे विच, है ना। तो एक देखो तुसी रोल मॉडल की गल की, किस चीज़ का रोल मॉडल है पंजाब, मैं तो यह समझ नहीं आती, कर्जे चुकन च रोल मॉडल है पंजाब, या किसी राज दी आर्थिकता नूं कीवें बर्बाद करीदा है, इस दे विच रोल मॉडल है पंजाब। मुख्यमंत्री पंजाब, किसी राज दे मुख्यमंत्री केजरीवाल साहब दे पंजाब दा पैसा कीवें लुटांदे ने, इस गल दा रोल मॉडल। नशे दी होम डिलीवरी कीवें हुंदी है, इस गल च रोल मॉडल। या फिर रेते दी कालाबाजारी कीवें हुंदी है, इस गल विच रोल मॉडल। कल मुख्यमंत्री साहब कह रहे सी कि पंजाब दे लोक मेरे वकील ने, अज एक गल ये मुख्यमंत्री साहब समझ लैन कि पंजाब दे लोग जिहड़े इन्हां दे वकील कहिंदे सीगे बने हुए ने, अपना सोशल मीडिया खोल के देखण, वह वादा मुआफ गवाह बन चुके ने, ते पंजाब दे लोकां तों माफी मंग रहे ने, ते अज ओह जज बन के मुख्यमंत्री साहब नूं रोज गुनेगार, पंजाब दा गुनेगार दस रहे ने। कि पी जी किस चीज़ दी रोल मॉडल दी ये गल करदे ने, कोई इन्हां कोल कुछ नहीं, सिर्फ ते सिर्फ नहीं, उन्होंने जिहड़ा कॉन्टेक्स्ट सीगा रोल मॉडल दा, उह तां कहिंदे सुप्रीम कोर्ट विच जिहड़ा जाणा पिया, ਉਹ ਕੰਟੈਕਸਟ ਵਿੱਚ ਉਹਨਾਂ ਨੇ ਕਿਹਾ ਸੀਗਾ। ਸ਼ਮਿੰਦਰ ਜੀ, ਸੁਪਰੀਮ ਕੋਰਟ 'ਚ ਜਾਣਾ ਪਿਆ, ਸੁਪਰੀਮ ਕੋਰਟ ਨੇ ਇਹਨਾਂ ਨੂੰ ਵੀ ਕੀ ਕਿਹਾ, ਉਹ ਤਾਂ ਦੱਸਦੇ ਨਹੀਂ ਹੈਗੇ ਨਾ, ਇਹ ਰੋਲ ਮਾਡਲ ਦੀ ਗੱਲ ਕਰਦੇ ਨੇ। ਜਦੋਂ ਇਹਨਾਂ ਨੂੰ ਹਾਈ ਕੋਰਟ ਨੇ ਫਟਕਾਰ ਲਗਾਈ ਸੀਗੀ ਕਿ ਸਰਕਾਰ ਨਸ਼ੇ ਵਿਕਾਰੀ ਆ, ਉਦੋਂ ਉਹ ਗੱਲ ਨਹੀਂ ਕਰਦੇ ਇਹ, ਨਸ਼ੇ ਦੀ ਹੋਮ ਡਿਲੀਵਰੀ ਦੇ ਵਿੱਚ ਇਹ ਰੋਲ ਮਾਡਲ ਬਣ ਚੁੱਕਿਆ, ਕਰਜ਼ ਦੇ ਚੱਕਨ 'ਚ ਰੋਲ ਮਾਡਲ ਬਣਾਤਾ ਇਹਨਾਂ ਨੇ ਪੰਜਾਬ। ਸਕੀਮਾਂ ਦੀ ਇਹਨਾਂ ਨੇ ਆਟਾ ਦਾਲ ਸਕੀਮ ਦੀ ਗੱਲ ਕੀਤੀ, ਮੈਂ ਤੁਹਾਨੂੰ ਦੱਸਦਾ 2007-8 ਦੇ ਵਿੱਚ ਅਕਾਲੀ ਦਲ ਗਵਰਨਮੈਂਟ ਵੱਲੇ ਆਟਾ ਦਾਲ ਸਕੀਮ ਲਾਂਚ ਹੋਈ ਸੀ, ਤੇ ਤੀਰਥ ਯਾਤਰਾ ਸਕੀਮ ਜਿਹੜੀ ਲਾਂਚ ਕੀਤੀ, ਇਹ ਵੀ 2016 ਦੇ ਵਿੱਚ ਅਕਾਲੀ ਦਲ ਸਰਕਾਰ ਨੇ। ਚਲੋ ਤੁਸੀਂ ਰੋਲ ਮਾਡਲ ਸੀ ਪੰਜਾਬ ਦੇ, ਸ਼ਮਿੰਦਰ ਜੀ ਤੁਸੀਂ ਰੋਲ ਮਾਡਲ ਸੀ ਪੰਜਾਬ ਦੇ। ਬਿਲਕੁਲ ਸੀ, ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਪੁੱਛੋ, ਲੋਕ ਕਹਿੰਦੇ ਕਿ ਅਕਾਲੀ ਸਰਕਾਰ ਦੁਬਾਰਾ ਵਾਪਸ ਆਏਗੀ, ਤੇ ਅਕਾਲੀ ਸਰਕਾਰ ਵਰਗਾ ਅਕਾਲੀ ਸਰਕਾਰ ਵਰਗੀ ਨਿਰਭੈਤਾ, ਜਦੋਂ ਲੋਕਾਂ ਨੂੰ ਕੋਈ ਡਰ ਨਹੀਂ ਸੀ, ਲਾਅ ਐਂਡ ਆਰਡਰ, ਚਲੋ ਠੀਕ, ਜਿੰਨੇ ਵਿਕਾਸ ਕਾਰਜ ਹੋਏ ਉਹ ਕਿਸੇ ਸਰਕਾਰ ਵਿੱਚ। ਚਲੋ ਠੀਕ ਠੀਕ ਹੈ ਸ਼ਮਿੰਦਰ ਜੀ, ਵਾਪਸ ਆਊਂਗਾ ਅਗਲੇ ਸੈਗਮੈਂਟ ਵਿੱਚ ਆਊਂਗਾ। ਸੰਜੇ ਜੀ, ਤੁਹਾਨੂੰ ਤਾਂ ਸਿੱਧਾ ਹੀ ਉਹਨਾਂ ਟੈਗ ਦਿੱਤਾ ਐਂਟੀ ਪੰਜਾਬ ਤੁਸੀਂ, ਸੰਜੇ ਜੀ।
मैं आज भगवंत मान साहब की सारी उन्होंने स्पीच सुनी है असैम्बली दे विच, वो मैं लगता है कि जिमें रैली नू एड्रेस कर रहे थे ना उस तरीके की गल्ला करते पे गए। एक दो पॉइंट से मैं चर्चा जरूर करना चाहवांगा। उन्होंने GST बारे एक गल उत्थे असैम्बली दे फ्लोर दे उत्ते कही कि भाई जी पंजाब दे जिहड़े हैगे आ इंपलॉइज वो GST नू इकट्ठा करदे हैगे आ ते सेंटर गवर्नमेंट नू चाहीदा कि उन्होंने डायरेक्ट पेमेंट GST दी कर दिया करे। ਭਾਈ ਤੁਸੀਂ ਇਹ ਅਜੀਬ ਜਿਹੀ ਬਚਕਾਨਾ ਜਿਹੀਆਂ ਗੱਲਾਂ ਅਸੈਂਬਲੀ ਦੇ ਫਲੋਰ ਤੇ ਕਰਦੇ ਪਏ ਹੋ। GST ਕਾਉਂਸਲ ਬਣੀ ਹੋਈ ਹੈ, ਤੁਸੀਂ ਤੁਹਾਡੇ ਫਾਈਨਾਂਸ ਮਿਨਿਸਟਰ ਜਦੋਂ ਵੀ ਮੀਟਿੰਗ ਹੁੰਦੀ ਹੈ GST ਕਾਉਂਸਲ ਦੀ, ਤੁਹਾਡੇ ਬਿਊਰੋਕਰੇਟ ਪੰਜਾਬ ਦੇ ਉੱਥੇ ਜਾਂਦੇ ਹੈ, ਕਿਆ ਕਦੀ ਤੁਸੀਂ ਇਹ ਸਵਾਲ ਉੱਥੇ GST ਕਾਉਂਸਲ ਦੀ ਮੀਟਿੰਗ ਦੇ ਵਿੱਚ ਰੇਜ਼ ਕੀਤਾ? ਇਹ ਤਾਂ ਇੱਕ ਫੈਡਰਲ ਸਟਰਕਚਰ ਦੇ ਅਕੋਰਡਿੰਗ ਦੀ ਜਦੋਂ GST ਲਾਅ ਪਾਸ ਹੋਇਆ ਉਦੋਂ ਸਾਰਾ ਹੀ ਸਿਸਟਮ ਤੈਗਾ ਸੀ ਕਿ ਕਿਸ ਤਰੀਕੇ ਪੈਸਾ ਇਕੱਠਾ ਹੋਏਗਾ GST ਦਾ, स्टेट गवर्नमेंट्स नूं पैसा मिलेगा और डिवाइस किता गया सी। उस टाइम क्या कोई स्टेट बोली? अज तुसीं असेंबली दे फ्लोर ते बड़ी अजीब संजय जी, संजय जी एक पॉइंट हो रहा है, संजय जी एक पॉइंट हो रहा है। उन्होंने एक कहा भी जिहड़ा किते भी तुसीं खरीदारी करो ते वो पैसा पंजाब दे कोले तां ही आऊगा जे पंजाब दा कोड उहदे विच दर्ज होऊगा। संजय जी तुसीं इस तरह इत्तफाक करदे हो? जी जी GST 03 उन्होंने दस्सिया उत्थे। हां ऐसा आ गया, बड़ी जनरल थिंग है कि कोई भी परचेजिंग करोगे हर स्टेट दा एक कोड है, वो कोड पाउण नाल डेफिनेटली ਪੰਜਾਬ ਦਾ ਸ਼ੇਅਰ ਪੰਜਾਬ ਦੇ ਸ਼ੇਅਰ ਦੇ ਵਿੱਚ ਜਾਏਗਾ। ਇੱਕ ਜਨਰਲ ਜੀ ਕਾਮਨ ਜੀ ਗੱਲ ਹੈ, ਮੈਂ ਜਿਹੜਾ ਬੇਸਿਕ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਵਾ ਨਾ ਉਹ ਇਹ ਹੈਗੀ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੈਸਾ ਜਿਹੜਾ ਹੈਗਾ GST ਦਾ ਸੈਂਟਰ ਤੋਂ ਜਾਣ ਦੇ ਬਜਾਏ ਸਿੱਧਾ ਪੰਜਾਬ ਨੂੰ ਆਵੇ ਤੇ ਤੁਸੀਂ GST ਕਾਉਂਸਲ ਦੀ ਮੀਟਿੰਗ ਦੇ ਵਿੱਚ ਰੇਜ਼ ਕਰੋ ਨਾ ਮੁੱਦਾ। ਉੱਥੇ ਤੇ ਤੁਹਾਡੇ ਫਾਈਨਾਂਸ ਮਿਨਿਸਟਰ ਜਾ ਕੇ ਕੁਝ ਬੋਲਦੇ ਨਹੀਂ, ਇੱਥੇ ਤੁਸੀਂ ਅਸੈਂਬਲੀ ਦੇ ਫਲੋਰ ਤੇ ਇਹ ਗੱਲਾਂ ਕਰਦੇ ਹੋ। GST ਕਾਉਂਸਲ ਦੇ ਵਿੱਚ ਗੱਲ ਕਰਦੇ ਆ ਸੰਜੇ ਜੀ, ਸੰਜੇ ਜੀ GST ਕਾਉਂਸਲ ਦੇ ਵਿੱਚ ਗੱਲ ਕਰਦੇ ਆ, ਮੈਜੋਰਟੀ ਤਾਂ ਉੱਥੇ ਤੁਹਾਡੀਆਂ ਸਟੇਟਸ ਦੀਆਂ, ਪੋਸੀਬਿਲਿਟੀ ਹੈ ਉੱਥੇ ਮੁੱਦਾ ਚੁੱਕਿਆ ਜਾਊਗਾ। ਮੁੱਦਾ ਤੇ ਉਠਾਨ ਚ ਇਹਨਾਂ ਨੂੰ ਲੱਗਦਾ ਹੈਗਾ ਕਿ ਵਾਜ਼ੇ ਮੁੱਦਾ ਹੈਗਾ। ਇੱਥੇ ਜਸਤੇਜ ਜੀ ਬੈਠੇ ਹੋਏ, ਦੱਸਦੇ ਨਾ ਅੱਜ ਤੱਕ ਕਿੰਨੀ ਵਾਰੀ ਇਹਨਾਂ ਨੇ GST ਕਾਉਂਸਲ ਦੇ ਵਿੱਚ ਇਹ ਵਾਲਾ ਮੁੱਦਾ ਉਠਾਇਆ। ਚਲੋ ਮੈਂ ਆ ਰਿਹਾ ਸਰ, ਵਾਪਸ ਆ ਰਿਹਾ ਤੁਹਾਡੇ ਸਵਾਲ ਦੀ, ਵਾਪਸ ਆ ਰਿਹਾ ਸਰ, ਸੰਜੇ ਜੀ ਵਾਪਸ ਆ ਰਿਹਾ। ਇੱਕ ਛੋਟਾ ਬ੍ਰੇਕ ਲਊਗਾ, ਬ੍ਰੇਕ ਤੋਂ ਵਾਪਸ ਆਊਗਾ, ਵਾਪਸ ਆਊਗਾ ਸਰ ਤੁਹਾਡੇ ਸਵਾਲ ਦੀ, ਵਾਪਸ ਆ ਰਿਹਾ। ਰੋਡ ਮਾਡਲ ਬਣਿਆ ਪੰਜਾਬ, ਅਸੀਂ ਸਵਾਲ ਇਹੀ ਪੁੱਛ ਰਹੇ, ਵਾਪਸ ਆ ਰਿਹਾ। एक बार फिर तुहाडा स्वागत ते वड्डा सवाल तुहाडे सामने पिया। सरदर रोते इजलास च सियासी गर्मी विचाले आवाम लई किहड़ा एक्शन प्लान नजर आया? जसतेज जी इह GST कौंसल च मुद्दा चुक्किआ सर, तुसीं संजय कपूर पुछ रहे ने। तुहानूं वी पता है KP जी जिहड़ियां गल्लां संजय जी ने कीतीआं इह मतलब जवाई इदां मतलब इन्नी बचकानी जी गल्लां ने कि वी GST कौंसल च मुद्दा नहीं चुक्किआ। इन्ना तां किसी भी समझदार बंदे नूं पता होएगा जिहड़ा माड़ा जिहा वी पॉलिसी नाल रिलेटेड होवे कि जेडे पेंडिंग बिल ने, पेंडिंग पैसे ने, केड़ी सरकार है जेड़ी नहीं पैसे नहीं नहीं उत्थे मुद्दा चकदी। असी जी पहले कांग्रेस होएगी, अकाली भाजपा होएगी, मतलब एहो जी गल्लां दा तां मेरे नालों बैटर राजू विलियम जी दस देणगे क्योंकि वह मतलब इन्हां चीज़ों दे एक्सपर्ट ने। मतलब ए एक कॉमन सेंस है, ਹੁਣ ਕਾਮਨ ਸੈਂਸ ਜੇ ਅਨਕਾਮਨ ਕਰਕੇ ਇੱਥੇ ਬਹਿਸ ਦਾ ਇੱਕ ਮੁੱਦਾ ਬਣਾਉਣਾ ਹੈ ਤਾਂ ਉਹ ਤੁਹਾਡੀ ਮਰਜ਼ੀ ਹੈ। ਹੁਣ ਆ ਜਾਈਏ ਭੈਣ ਜੀ ਦੀ ਗੱਲ ਤੇ। ਮੇਰੀ ਮੈਂ ਭੈਣ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਸਾਰਿਆਂ ਨੇ ਇੱਕ ਗੱਲ ਠਾਣੀ ਹੋਈ ਹੈ ਅਕਾਲੀ ਦਲ ਨੇ, ਆਂਦੇ ਸਰ ਪਹਿਲਾਂ ਇੱਕ ਪੈਟ ਵਰਡ ਕਹਿਣਾ, ਅਸੀਂ ਪੰਜਾਬ ਦੀ ਜਿਹੜੀ ਹੈਗੀ ਹੈ ਨਾ ਅਸੀਂ ਖੇਤਰੀ ਪਾਰਟੀ ਹਾਂ, ਉਸ ਤੋਂ ਬਾਅਦ ਕਹਿ ਦੇਣਾ ਕਿ ਵੀ ਅਸੀਂ ਇਹ ਕੀਤਾ ਉਹ ਕੀਤਾ। ਭੈਣ ਜੀ ਮੇਰੀ ਬੇਨਤੀ ਹੈ ਲੋਕਾਂ ਨੂੰ ਇਹ ਵੀ ਦੱਸੋ ਕਿ 2007-08 ਦੇ ਵਿੱਚ ਆਟਾ ਦਾਲ ਸਕੀਮ ਨਹੀਂ ਹੋਈ ਸੀ, ਪਹਿਲੀ ਗੱਲ ਤਾਂ ਤੁਸੀਂ ਜਿਹੜੀ ਸ਼ੁਰੂ ਕੀਤੀ ਸੀ 11-12 ਚ ਚੋਣਾਂ ਤੋਂ ਪਹਿਲਾਂ ਸ਼ੁਰੂ ਕੀਤੀ ਸੀਗੀ, ਐਂਡ ਜਿਹੜੀ CC ਲਿਮਿਟ ਸੀਗੀ ਨਾ FCI ਦੀ ਸਟੇਟ ਗਵਰਨਮੈਂਟ ਦੇ ਨਾਲ ਉਹਦਾ 800 ਕਰੋੜ ਰੁਪਏ। ਚਲੋ ਜਸੇ ਜੀ ਤੁਹਾਡਾ ਜਵਾਬ ਆ ਗਿਆ, ਜਸੇ ਜੀ ਤੁਹਾਡਾ ਜਵਾਬ ਆ ਗਿਆ। ਤਾਂ ਕਾਂਗਰਸ ਦਾ ਸਵਾਲ ਹੈ ਸਰ, ਉਹ ਵੀ ਲੈ ਲਓ ਨਾ, ਤੁਸੀਂ ਮੇਨ ਆਪੋਜੀਸ਼ਨ ਨੂੰ ਪਹਿਲਾਂ ਛੱਡਤਾ। ਕਾਂਗਰਸ ਸਵਾਲ ਕਾਂਗਰਸ ਦੇ ਉੱਪਰ ਬਾਤ ਚਾਹਣਾ, ਤੁਹਾਡੇ ਕੋਲ ਬੈਠੇ ਆ ਕਾਂਗਰਸ। ਮੈਂ ਆ ਰਿਹਾ। ਕੋਈ ਨਹੀਂ ਕੋਈ ਨਹੀਂ, ਕਾਂਗਰਸ ਸਵਾਲ ਇਹ ਕਰਦੀ ਪਈ ਹੈ ਸਰ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੀਟਿੰਗ ਦੇ ਵਿੱਚ ਜਿਹੜੀ ਟੀ ਪਾਰਟੀ ਕੀਤੀ ਉਹ ਹਵਾਲਾ ਦੇ ਰਹੀ ਹੈ ਅਖਬਾਰ ਦੀ ਰਿਪੋਰਟ ਦਾ, ਤੁਸੀਂ ਉਹਦਾ ਜਵਾਬ ਦੇਣਾ ਚਾਹੁੰਦੇ ਹੋ ਵੀ ਸੁੱਖ ਸੁੱਖ ਸਵਾਲ ਕਰਿਆ ਕਰੋ, ਕਿਆ ਕਿਹਾ ਇਹ ਗੱਲ ਹੈ ਰਿਪੋਰਟ ਹੋਈ ਹੈ ਉਹ ਕਹਿ ਰਹੇ। ਸਰ ਬਹੁਤ ਵਾਰੀ ਖੜਿਆਲ ਸਾਹਿਬ ਨੇ ਗੱਲਾਂ ਕੀਤੀਆਂ ਤੁਹਾਡੇ ਸਾਹਮਣੇ, ਤੁਹਾਡੀ ਡਿਬੇਟ ਦੇ ਵਿੱਚ ਮੈਂ ਪ੍ਰੂਵ ਕਰ ਚੁੱਕੇ ਹਾਂ। ਮੈਂ ਕਹਿੰਦਾ ਲੈ ਪ੍ਰੂਵ ਕਰ ਦੋ। ਨਾ ਨਾ ਜਸਤੇਜ ਜੀ ਇੱਕ ਮਿੰਟ, ਐ ਗਲਤ ਗਲਤ ਗੱਲ ਨਾ ਕਰੋ। ਇੱਧਰ ਮੈਂ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਆ KP ਜੀ ਕੋਲੇ ਧਰ ਦਿੰਦਾ, KP ਜੀ ਦਿਖਾ ਦਿਓ ਤੁਸੀਂ। ਇੱਕ ਮਿੰਟ KP ਜੀ ਇੱਥੇ ਵੈਰੀਫਾਈ ਕਰ ਦੇ। ਇੱਕ ਇੱਕ ਹੈਡਲਾਈਨ ਮੈਂ ਪੜ੍ਹ ਕੇ ਸੁਣਾ ਰਿਹਾ ਜਸਤੇਜ ਜੀ, ਤੁਸੀਂ ਉਹਦੇ ਬਾਰੇ ਕਲੈਰਿਟੀ ਦੇ ਦਿਓ ਨਾ ਕੀ ਹੈਗਾ। ਨਹੀਂ ਜਵਾਬ ਦੇਣਾ ਆਪਾਂ ਛੱਡ ਦਿੰਦੇ, ਸਵਾਲ ਹੀ ਛੱਡ ਦਿੰਦੇ, ਕੋਈ ਸੁਣੀ ਪਹਿਲਾਂ ਮੇਰੀ ਗੱਲ ਸੁਣ ਲਓ। ਜੇ ਤੁਸੀਂ ਦੇਖੋ KP ਜੀ ਜੇ ਘੇਰਨਾ ਹੈ ਤਾਂ ਫਿਰ ਆਰਾਮ ਨਾਲ ਘੇਰੋ, ਕੋਈ ਨਾ ਮੇਰੀ ਗੱਲ ਸੁਣ ਲਓ, ਮੈਨੂੰ ਕੋਈ
ਇਤਰਾਜ਼ ਨਹੀਂ ਹੈ ਲੋਕਾਂ ਸਾਹਮਣੇ ਬਥੇਰੀ ਸੱਚਾਈ ਨਹੀਂ ਆ ਹੈਡਲਾਈਨ ਪੜ੍ਹ ਕੇ ਸੁਣਾਵਾਂ ਕਿ ਲੋੜ ਨਹੀਂ ਸਰ ਮੈਂ ਤਾਂ ਇਹ ਪੁੱਛ ਰਿਹਾ ਸਰ ਲੋੜ ਨਹੀਂ ਪਹਿਲਾਂ ਮੇਰੀ ਗੱਲ ਸੋ ਅਥੈਂਟਿਸਿਟੀ ਹੈਗੀ ਹੈ ਨਾ ਬਸ ਆਇਆ ਨਾ ਦੱਸ ਦੋ ਅਥੈਂਟਿਸਿਟੀ ਹੈ ਕਿ ਨਹੀਂ ਹੈ ਇਹਦੀ ਚਲੋ ਇੱਕ ਮਿੰਟ ਸੁਣ ਲਈਏ ਜਸਤੇਜ ਜੀ ਨੂੰ ਸੁਣ ਲਈਏ ਇੱਕ ਮਿੰਟ ਖੜਿਆਲ ਤਾਂ ਤੁਹਾਡਾ ਸਵਾਲ ਆ ਉਹ ਦੇ ਰਹੇ ਨਾ ਜਵਾਬ ਸੁਣ ਲਈਏ ਹਾਂ ਬੋਲੋ ਜਸਤੇਜ ਜੀ ਬੋਲੋ ਮੇਰੀ ਇੱਕ ਬੇਨਤੀ ਹੈ ਜਦੋਂ ਪਿਛਲੀ ਵਾਰੀ ਜੋਸ਼ੀ ਸਾਹਿਬ ਉੱਥੇ ਆਏ ਸੀਗੇ ਪਲੀਜ਼ ਖੜਿਆਲ ਸਾਹਿਬ ਥੋੜਾ ਜਿਹਾ ਬਸ ਆਪਾਂ ਲੋਕਾਂ ਨੂੰ ਟਾਈਮ ਦਈਏ ਠੀਕ ਹੈ ਨਾ ਤੂੰ ਤੁਹਾਡੇ ਕੋਲ ਇੱਕ ਅਪਰ ਹੈਂਡ ਹੈ ਤੁਸੀਂ ਸਟੂਡੀਓ 'ਚ ਬੈਠੇ ਹੋ ਹੁਣ ਆ ਜੀ ਅਸੀਂ ਇਹੋ ਜਿਹਾ ਕੋਈ ਅਪਰ ਹੈਂਡ ਨਹੀਂ ਜਸੇਜ ਜੀ ਇਹੋ ਜਿਹਾ ਕੋਈ ਅਪਰ ਹੈਂਡ ਨਹੀਂ ਸਰ ਇੱਥੇ ਖੜਿਆਲ ਸਾਹਿਬ ਹੋਸਟ ਨਹੀਂ ਹੈਗਾ ਸਰ ਮੈਂ ਹੋਸਟ ਹਾਂ ਸਰ ਚਿੰਤਾ ਨਾ ਕਰੋ ਤੁਸੀਂ ਬੋਲੋ ਠੀਕ ਹੈ ਹੁਣ ਆ ਜੀ ਪਹਿਲਾਂ ਇਹਨਾਂ ਦੇ ਕੇਸ ਦੇ ਉੱਪਰ ਠੀਕ ਹੈ ਮੈਂ ਤੁਹਾਡੇ ਵਿਸ਼ਵਾਸ ਰਾਹੀਂ ਕਿਉਂਕਿ ਤੁਸੀਂ ਵਿਸ਼ਵਾਸ ਦਵਾਇਆ ਮੈਂ ਗੱਲ ਕਰਦਾ ਇਹਨਾਂ ਦੇ ਕੇਸ ਦੇ ਵਿੱਚ ਜੋ ਆਰਡਰ ਪਾਸ ਹੋਇਆ ਨਾ ਉਹ ਇਹ ਹੈ ਕਿ ਲਰਨਡ ਕਾਉਂਸਲ ਫਾਰ ਦਾ ਪਟੀਸ਼ਨ ਸੀਕਸ ਟਾਈਮ ਟੂ ਫਾਈਲ ਐਨ ਐਪਲੀਕੇਸ਼ਨ ਅੰਡਰ ਦੀ ਆਰਟੀਆਈ ਬਿਫੋਰ ਦੀ ਕੰਪੀਟੈਂਟ ਅਥਾਰਿਟੀ ਸੀਕਿੰਗ ਇਨਫੋਰਮੇਸ਼ਨ ਕਿ ਕਿਵੇਂ ਲਾਈਵ ਬ੍ਰੌਡਕਾਸਟਿੰਗ ਹੁੰਦੀ ਹੈ ਕੇਸ ਪਾਤਾ ਠੀਕ ਹੈ ਬਾਜਵਾ ਸਾਹਿਬ ਦੀ ਰਿਪ੍ਰੈਜੈਂਟੇਸ਼ਨਾਂ ਲਗਾ ਤੀਆਂ ਅਤੇ ਉੱਥੇ ਉਹਨਾਂ ਨੇ ਪੁੱਛਿਆ ਭਲੇ ਮਾਨਸੋ ਜੱਜ ਸਾਹਿਬ ਨੇ ਯਾਰ ਘੱਟੋ ਘੱਟ ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਕਿ ਲਾਈਵ ਬ੍ਰੌਡਕਾਸਟਿੰਗ ਕਿਵੇਂ ਹੁੰਦੀ ਹੈ ਇੱਕ ਮਿੰਟ ਜੀ ਪਾਰਟੀ ਪੁੱਛੀ ਹੈ ਪਾਰਟੀ ਪੁੱਛੀ ਹੈ ਤਾਂ ਗਲਤ ਮਿਸਕੋਡ ਨਾ ਕਰੋ ਇੱਕ ਸੈਕਿੰਡ ਪਾਰਟੀ ਪੁੱਛੀ ਗਈ ਹੈ ਜਸਤੇਜ ਜੀ ਇੱਥੇ ਮਿਸਕੋਡ ਨਾ ਕਰੋ ਇੱਕ ਮਿੰਟ ਮੈਂ ਇੱਥੇ ਪਹਿਲਾਂ ਤਾਂ ਹੀ ਕਰਕੇ ਦੱਸਿਆ ਵੀ ਕਿਤੇ ਡਿਫਾਈਨ ਨਹੀਂ ਹੈ ਕੋਰਟ ਨੂੰ ਇਹ ਚੀਜ਼ ਦੱਸੀ ਗਈ ਹੈ ਵੀ ਚਲੋ ਮੈਂ ਪੁੱਛ ਰਿਹਾ ਮੈਂ ਜਸਤੇਜ ਜੀ ਜਿਹੜੇ ਗ੍ਰੇ ਏਰੀਆ ਦੇ ਵਿੱਚ ਰੱਖਿਆ ਗਿਆ ਨਹੀਂ ਤੁਸੀਂ ਦੱਸ ਦਿਓ ਕੌਣ ਹੈ ਜਸਤੇਜ ਜੀ ਜਸਤੇਜ ਜੀ ਇਹ ਮੈਟਰ ਕੋਰਟ ਵਿੱਚ ਹੈ ਜਿਹੜਾ ਸਵਾਲ ਕਾਂਗਰਸ ਪੁੱਛ ਰਹੀ ਹੈ ਇਹਦਾ ਜਵਾਬ ਇਸ ਡਿਬੇਟ ਵਿੱਚ ਆਉਣਾ ਚਾਹੀਦਾ ਕਿ ਆਉਣਾ ਚਾਹੀਦਾ ਤੁਸੀਂ ਤੈਅ ਕਰ ਲਿਓ ਸਰ ਇਹ ਬ੍ਰੌਡਕਾਸਟ ਪਾਰਟੀ ਪੁੱਛਦੀ ਪਈ ਹੈ ਤੁਸੀਂ ਦੱਸਣਾ ਚਾਹੁੰਦੇ ਹੋ ਸਰ ਸਰ ਮੈਂ ਤੁਹਾਨੂੰ ਜਿਸ ਜਿਹੜੇ ਲਹਿਜੇ 'ਚ ਉਹਨਾਂ ਨੇ ਗੱਲ ਕੀਤੀ ਹੈ ਮੈਂ ਉਹ ਜਵਾਬ ਦੇ ਰਿਹਾ ਜੇ ਤੁਸੀਂ ਲੈਣਾ ਠੀਕ ਹੈ ਨਹੀਂ ਤਾਂ ਜਾਂ ਐਂਕਰ ਨਹੀਂ ਸਰ ਮੈਂ ਤਾਂ ਇਹ ਪੁੱਛਣਾ ਸਰ ਜੇ ਉਹ ਜਵਾਬ ਦੇਣਾ ਚਾਹੁੰਦੇ ਹੋ ਤੁਸੀਂ ਦੇ ਲਓ ਸਰ ਮੈਨੂੰ ਕੋਈ ਇਸ਼ੂ ਨਹੀਂ ਸਰ ਕਾਂਗਰਸ ਸਵਾਲ ਕਰ ਰਹੀ ਹੈ ਸਰ ਜਵਾਬ ਉਹਨਾਂ ਤੋਂ ਕੋਰਟ ਨੇ ਮੰਗਿਆ ਕੋਰਟ ਨੇ ਉਹਨਾਂ ਤੋਂ ਮੰਗਿਆ ਤੁਸੀਂ ਸਾਨੂੰ ਜਸਤੇਜ ਜੀ ਪਲੀਜ਼ ਸਰ ਜਸਤੇਜ ਜੀ ਤੁਸੀਂ ਰੁਕ ਜਾਓ ਰਾਜੂ ਵਿਲੀਅਮ ਜੀ ਰਾਜੂ ਵਿਲੀਅਮ ਜੀ ਸਰ ਸਵਾਲ ਇਹ ਹੈ ਕਿ ਜਿਹੜੀ ਤੁਸੀਂ ਰੋਲ ਮਾਡਲ ਦੀ ਉਦਾਹਰਨ ਤੁਸੀਂ ਗਵਰਨੈਂਸ ਵਾਲੇ ਪਾਸੇ ਲੈ ਗਏ ਸੀਗੇ ਉਹ ਗਵਰਨੈਂਸ ਵਾਲੇ ਮਾਡਲ 'ਤੇ ਹੀ ਸਾਰਿਆਂ ਨੇ ਆਪਦਾ ਕਮੈਂਟ ਦੇਣਾ ਸ਼ੁਰੂ ਕਰਤਾ ਰਾਜੂ ਜੀ ਇਹ ਗਵਰਨੈਂਸ ਮਾਡਲ ਦੇ ਵਿਚਾਲੇ ਸਵਾਲ ਇਹ ਆਟਾ ਦਾਲ 'ਤੇ ਵੀ ਸਵਾਲ ਉੱਠਦੇ ਪਏ ਆ ਤੀਰਥ ਯਾਤਰਾ 'ਤੇ ਵੀ ਸਵਾਲ ਉੱਠਦੇ ਪਏ ਆ ਇਹ ਵਿਧਾਨ ਸਭਾ ਦੀ ਜਿਹੜੀ ਡਿਬੇਟ ਆ ਸਰ ਉਹ ਕਿਹੜੇ ਪਾਸੇ ਜਾਊਗੀ ਮੈਂ ਤਾਂ ਇਹ ਜਾਣਨਾ ਚਾਹੁੰਦਾ ਰਾਜੂ ਜੀ ਆ ਰਿਹਾ ਜਸਤੇਜ ਜੀ ਦੇਖੋ ਗੱਲ ਹੈਗੀ ਇਹ ਜਿਹੜਾ ਮਾਡਲ ਹੈ ਨਾ ਮਾਡਲ ਸ਼ਬਦ ਇਹ ਬੜਾ ਆਲ ਇਨਕਲੂਸਿਵ ਸ਼ਬਦ ਹੈ ਲੂਜ਼ ਜਿਹਾ ਇੱਕ ਸ਼ਬਦ ਹੈ ਜਿਹਦੇ ਵਿੱਚ ਤੁਸੀਂ ਪੂਰੀ ਦੀ ਪੂਰੀ ਜਿਹੜੀ ਪੋਲਿਟੀ ਹੈਗੀ ਆ ਉਹ ਸਾਰੀ ਇਹਦੇ ਵਿੱਚ ਸਮਾਹਤ ਹੋ ਜਾਂਦੀ ਠੀਕ ਹੈ ਤੇ ਗਵਰਨੈਂਸ ਜਿਹੜੀ ਹੈਗੀ ਹੈ ਇਹ ਇਹ ਇਹਨੂੰ ਕਹਿ ਲਓ ਮੈਨੂੰ ਹੁਣ ਪੰਜਾਬੀ ਅੰਗਰੇਜ਼ੀ ਓਵਰ ਆਰਕਿੰਗ ਜਿਹੜਾ ਹੈਗਾ ਇੱਕ ਚੀਜ਼ ਹੁੰਦੀ ਹੈਗੀ ਆ ਜਿਹਦੇ 'ਚ ਕੁੱਲ ਇੱਕ ਕੁੱਲ ਮਿਲਾ ਕੇ ਜਿਹੜਾ ਸਰਕਾਰ ਦੀ ਕਾਰਗੁਜ਼ਾਰੀ ਹੈ ਸਰਕਾਰ ਦੀਆਂ ਨੀਤੀਆਂ ਕਿਵੇਂ ਘਟਦੀ ਆ ਸਰਕਾਰ ਉਹਨਾਂ ਨੀਤੀਆਂ ਦੀ ਇੰਪਲੀਮੈਂਟੇਸ਼ਨ ਜਿਹੜੀ ਉਹ ਕਈ ਉਹ ਸਾਰੇ ਸੈਕਸ਼ਨ ਨੂੰ ਕਰ ਰਹੇ ਹੈਗੇ ਅੱਛਾ ਉਹ ਸਾਰਾ ਕੁਛ ਸ਼ਾਮਿਲ ਆ ਚਾਹੇ ਉਹ ਲਾਅ ਐਂਡ ਆਰਡਰ ਹੈਗਾ ਦੂਜਾ ਇਹ ਸਰਕਾਰ ਕਰਦੀ ਕਿਵੇਂ ਜਿਹਨੂੰ ਕਿ ਇਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਕਹਿ ਰਹੇ ਔਰ ਉਹਨਾਂ ਨੂੰ ਹਰ ਹੱਕ ਇਹ ਗੱਲ ਕਹਿਣ ਦਾ ਉਹਨਾਂ ਨੇ ਸ਼ੁਰੂ ਤੋਂ ਕਿਹਾ ਵੀ ਸਾਡੀ ਨੀਅਤ ਵੀ ਅਸੀਂ ਜੋ ਕਰਨਾ ਚਾਹੁੰਦੇ ਹਾਂ ਪੰਜਾਬ ਵਾਸਤੇ ਜੋ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਸੀ ਦੂਜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਨਾਲੋਂ ਅਸੀਂ ਕਿਵੇਂ ਭਿੰਨ ਆ ਕਿਵੇਂ ਵੱਖਰੇ ਹਾਂ ਤੁਸੀਂ ਦੇਖੋ ਕਿ ਜਦੋਂ ਪੰਜਾਬ ਦਾ ਇਲੈਕਸ਼ਨ ਹੋਇਆ ਉਸ ਤੋਂ ਪਹਿਲਾਂ ਮਾਡਲ ਕਿਹੜਾ ਸੀਗਾ ਦਿੱਲੀ ਵੀ ਅਸੀਂ ਦਿੱਲੀ ਜਾ ਕੀਤਾ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਠੀਕ ਹੈ ਕਿਉਂਕਿ ਉਹ ਉਸ ਤੋਂ ਕਨਵਿੰਸ ਹੋਏ ਤਾਂ ਹੀ ਤਾਂ ਲੋਕਾਂ ਨੇ ਕਿਹਾ ਪੰਜਾਬ ਉੱਥੇ ਵੀ ਜਿਵੇਂ ਉੱਥੇ ਦੇ ਸਕੂਲ ਹੈ ਜਿਵੇਂ ਉੱਥੋਂ ਦੀਆਂ ਉੱਥੇ ਦੇ ਮਹੱਲਾ ਕਲੀਨਿਕ ਹੈ ਸਿਹਤ ਸੇਵਾਵਾਂ ਹੈਗੀਆਂ ਨੇ ਉਹ ਸਾਰਾ ਕੁਛ ਪੰਜਾਬ 'ਚ ਹੁਣ ਆ ਗਿਆ ਪੰਜਾਬ ਦਿੱਲੀ ਜਿਹੜਾ ਹੈਗਾ ਇਹ ਪੂਰਨ ਰਾਜ ਨਹੀਂ ਹੈਗਾ ਤਾਂ ਹੁਣ ਪੰਜਾਬ ਇੱਕ ਪੂਰਨ ਰਾਜ ਹੈਗਾ ਹੁਣ ਜਦੋਂ ਇੱਥੇ ਆ ਗਿਆ ਤਾਂ ਮੈਂ ਜੇ ਤੁਹਾਨੂੰ ਯਾਦ ਹੋਵੇ ਤਾਂ ਆਪਾਂ ਉਦੋਂ ਦੀਆਂ ਚਰਚਾਵਾਂ 'ਚ ਵੀ ਗੱਲ ਕੀਤੀ ਸੀ ਕਿ ਹੁਣ ਜਿਹੜਾ ਮੇਨ ਆਮ ਆਦਮੀ ਪਾਰਟੀ ਦਾ ਚੈਲੰਜ ਹੈ ਕਿ ਪੰਜਾਬ ਦੇ ਵਿੱਚ ਕਿਸ ਕਿਸਮ ਦਾ ਪ੍ਰਸ਼ਾਸਨ ਦਿੰਦੇ ਹੈਗੇ ਕਿਸ ਕਿਸਮ ਦਾ ਮਾਡਲ ਜਿਹੜਾ ਹੈਗਾ ਕਿਉਂਕਿ ਦਿੱਲੀ ਤੇ ਪੰਜਾਬ ਦੋ ਅਲੱਗ ਚੀਜ਼ਾਂ ਹੈ ਅਪਲਾਈ ਇੱਥੇ ਅਸੀਂ ਨਹੀਂ ਕਰ ਸਕਦੇ ਕਿਉਂਕਿ ਪਰਿਸਥਿਤੀਆਂ ਪੰਜਾਬ ਦੀਆਂ ਉੱਥੋਂ ਨਾਲੋਂ ਵੱਖਰੀਆਂ ਨੇ ਇੱਥੋਂ ਦਾ ਪਾਪੂਲੇਸ਼ਨ ਸਾਈਜ਼ ਜਿਹਦੇ ਵਾਸਤੇ ਤੁਸੀਂ ਨੀਤੀਆਂ ਬਣਾਉਣੀਆਂ ਹੈਗੀਆਂ ਨੇ ਉਹ ਤੇ ਦਿੱਲੀ 'ਚ ਉਹਦੇ 'ਚ ਬਹੁਤ ਫਰਕ ਹੈਗਾ ਕੁੱਲ ਬਣਾ ਕੇ
ਇਹ ਜਿਹੜਾ ਮਾਡਲ ਹੈਗਾ ਇਹਨਾਂ ਨੇ ਕੰਮ ਤਾਂ ਕਰਨਾ ਕੀਤਾ ਸ਼ੁਰੂ ਹੋ ਰਹੇ। ਮੈਨੂੰ ਐ ਲੱਗਦਾ ਹੈਗਾ ਕਿ ਵੀ ਨੀਤ ਵੀ ਠੀਕ ਹੈ, ਇਸ 'ਚ ਕੋਈ ਗੱਲ ਨਹੀਂ, ਉਹ ਕੰਮ ਸ਼ੁਰੂ ਕਰ ਰਹੇ ਨੇ ਇਹ ਕੰਮ, ਪਰ ਥੋੜਾ ਜਿਹਾ ਨਾ ਇਹਨਾਂ ਦੀ ਸਮੱਸਿਆ ਹੈਗੀ ਆਮ ਆਦਮੀ ਪਾਰਟੀ ਦੀ ਕਿ ਇਹ ਕਹਿ ਪਹਿਲਾਂ ਦਿੰਦੇ ਨੇ ਤੇ ਕਰਦੇ ਬਾਅਦ ਕਰਦੇ ਹੈਗੇ ਨੇ। ਉਹ ਲੋਕ ਜਦੋਂ ਉਹਦਾ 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 ਕੀ ਕਹਿੰਦੇ ਹੁੰਦੇ ਉਹਦੀ ਸਮੀਖਿਆ ਕਰਦੇ ਹੈਗੇ ਨੇ ਤਾਂ ਉਹ ਕੀ ਕਹਿੰਦੇ ਵੀ ਭਾਈ ਤੁਸੀਂ ਐ ਕਿਹਾ ਸੀ ਲੇਕਿਨ ਐ ਨੀ ਹੋਇਆ। ਆਹ ਇਹਨਾਂ ਦੀ ਸਮੱਸਿਆ ਜਿਹੜੀ ਮੈਂ ਪਹਿਲਾਂ ਆਪਣੀ ਪਹਿਲੇ ਦੌਰ ਦੀ ਗੱਲ ਕੀਤੀ ਸੀ ਨਾ ਵੀ ਕਹਿਣੀ ਤੇ ਕਰਨੀ ਇਹਨਾਂ ਨੂੰ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈਗੀ ਹੈ ਨਾ ਉਹ ਮੈਨੂੰ ਲੱਗਦਾ ਕਿ ਸ਼ਾਇਦ ਉਹ ਇਹਨਾਂ ਨੂੰ ਮਜਬੂਰ ਕਰ ਦੇਵੇ ਕਿ ਤੁਸੀਂ ਓਨੀ ਕੀ ਗੱਲ ਕਰੋ ਜਿੰਨੀ ਕੁ ਪੁਗਾਤ ਹੋ। ਇਹਨਾਂ ਦੀ ਹੋਰ ਕੋਈ ਸਮੱਸਿਆ ਨੀ, ਮੇਨ ਸਮੱਸਿਆ ਇਹ ਹੈ ਕਿ ਵੀ ਜਿਹੜੀ ਅੱਜ ਦੇ ਜਿਹੜਾ ਫਲੋਰ ਆਫ ਜਿਹੜਾ ਹਾਊਸ ਜਿਹੜਾ ਜੀ ਐਸ ਟੀ ਦਾ ਇਹਨਾਂ ਨੇ ਮਾਮਲਾ ਦੱਸਿਆ ਹੈਗਾ, ਮੁੱਖ ਮੰਤਰੀ ਸਾਹਿਬ ਜੋ ਉੱਥੇ ਗੱਲ ਕਰ ਰਹੇ ਨੇ ਉਹ ਭਾਈ 52 ਮੀਟਿੰਗਾਂ ਜੀ ਐਸ ਟੀ ਦੀਆਂ ਹੋ ਚੁੱਕੀਆਂ ਨੇ ਅੱਜ ਤੱਕ, ਸਤੰਬਰ 2016 ਤੋਂ ਹੁਣ ਤੱਕ 52 ਮੀਟਿੰਗਾਂ। ਜਿਹੜੀ 52ਵੀਂ ਮੀਟਿੰਗ ਜਿਹੜੀ ਹੁਣ ਹੋਈ ਹੈ ਉਹ 7 ਅਕਤੂਬਰ 2023 ਨੂੰ ਦਿੱਲੀ ਚ ਹੋਈ ਸੀ। ਠੀਕ, ਇਹ ਕੌਂਸਲ ਹੈ ਜੀ ਐਸ ਟੀ ਕੌਂਸਲ, ਉੱਥੇ ਆਹੀ ਗੱਲਾਂ ਹੈਗੀਆਂ ਨੇ। ਤਾਂ ਆਪਾਂ ਵੀ ਕੀ ਕਰਦੇ ਰਹੇ ਹੈਗੇ ਉੱਥੇ, ਕਿੰਨੀਆਂ ਮੀਟਿੰਗਾਂ, ਆਖਰੀ ਇਸ ਤੋਂ ਪਹਿਲੀ ਜਿਹੜੀ 52ਵੀਂ ਮੀਟਿੰਗ ਹੈ ਉਹ ਅਗਸਤ 'ਚ ਹੋਈ ਸੀ ਇਸੇ ਸਾਲ। ਹੁਣ ਆਮ ਆਦਮੀ ਪਾਰਟੀ ਇਹ ਤਾਂ ਨਹੀਂ ਕਹਿ ਸਕਦੀ ਕਿ ਜੀ ਅਸੀਂ ਉੱਥੇ ਗਏ ਨਹੀਂ ਹੈਗੇ। ਦੂਜੇ ਪਾਸੇ ਤੁਸੀਂ ਇਹ ਵੀ ਦੇਖੋ ਕਿ ਆਮ ਆਦਮੀ ਪਾਰਟੀ ਦਾ ਇਹ ਕਲੇਮ ਵੀ ਹੈਗਾ ਔਰ ਕਾਫੀ ਹੱਦ ਤੱਕ ਸਹੀ ਹੈ, ਸਾਨੂੰ ਵਿਸ਼ਵਾਸ ਵੀ ਹੈ। ਉਹ ਕਹਿ ਰਿਹਾ ਕਿ ਹੁਣ ਜਿਹੜਾ ਜੀ ਐਸ ਟੀ ਦਾ ਸ਼ੇਅਰ ਜਿਹੜਾ ਸਾਡਾ ਹੈਗਾ ਕਲੈਕਸ਼ਨ ਜਿਹੜੀ ਹੈ ਉਹ ਵੱਧ ਰਹੀ ਹੈਗੀ ਹੈ, ਉਹਨਾਂ ਨੇ ਕਿਹਾ ਵਿਸ਼ਵਾਸ ਬਹਾਲੀ ਹੈ ਹਰੇਕ ਫਾਈਨੈਂਸ਼ੀਅਲ ਕੁਆਟਰ 'ਚ ਉਹ ਵੱਧ ਰਹੀ ਹੈਗੀ ਹੈ। ਠੀਕ ਹੈ ਜੀ, ਔਰ ਇਹ ਵਧਣੀ ਚਾਹੀਦੀ ਵੀ ਹੈਗੀ। ਚਲੋ ਮੈਂ ਆ ਰਿਹਾ ਸਾਂ ਕਿ ਇਹ ਜੀ ਐਸ ਟੀ ਜਿਹੜੇ ਨਿਯਮ ਕਾਨੂੰਨ ਤਾਂ ਜਿਹੜੇ ਪੰਜਾਬ ਜਿਹੜੇ ਬਾਕੀ ਦੀਆਂ ਸਟੇਟਾਂ ਵਾਸਤੇ ਨਿਯਮ ਕਾਨੂੰਨ ਹੈਗੇ ਨੇ ਉਹੀ ਪੰਜਾਬ ਵਾਸਤੇ। ਠੀਕ ਠੀਕ ਠੀਕ, ਜਿਸ ਗੱਲ ਜਿਹਦੀ ਗੱਲ ਮੁੱਖ ਮੰਤਰੀ ਜੀ ਕਰ ਰਹੇ ਨੇ ਮੈਨੂੰ ਲੱਗਦਾ ਉਹ ਜ਼ਿਆਦਾ ਰਾਜਨੀਤੀ ਕਿਵੇਂ ਰੋਲ ਮਾਡਲ ਬਣਿਆ ਪੰਜਾਬ, ਸਵਾਲ ਇਹੀ ਸੀਗਾ ਤੇ ਇਸੇ ਸਵਾਲ ਤੇ ਬਹਿਸ ਹੋ ਰਹੀ ਹੈ। ਵਾਪਸ ਆ ਰਹੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਅਸੀਂ ਪੁੱਛ ਰਹੇ ਸਦਰ ਉੱਤੇ ਇਜਲਾਸ 'ਚ ਸਿਆਸੀ ਗਰਮੀ ਵਿਚਾਲੇ ਆਵਾਮ ਲਈ ਕਿਹੜਾ ਐਕਸ਼ਨ ਪਲਾਨ ਨਜ਼ਰ ਆਇਆ? ਹਾਂਜੀ ਸੰਜੇ ਜੀ, ਤੁਸੀਂ ਜੀ ਐਸ ਟੀ ਬਾਰੇ ਕੁਛ ਬੋਲਣਾ ਚਾਹ ਰਹੇ ਸੀਗੇ ਅਤੇ ਉਹਦੇ ਵਿਚਾਲੇ ਇੱਕ ਟਿੱਪਣੀ ਹੈ ਭਗਵੰਤ ਮਾਨ ਹਰਾਂ ਦੀ, ਮੁੱਖ ਮੰਤਰੀ ਦੀ। ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਅਤੇ ਹੈਲਦੀ ਕ੍ਰਿਟੀਸਿਜ਼ਮ ਕਰਨਾ ਚਾਹੀਦਾ ਸਾਨੂੰ, ਅਤੇ ਜੇ ਹੈਲਦੀ ਕ੍ਰਿਟੀਸਿਜ਼ਮ ਕਰਾਂਗੇ ਤਾਂ ਅਸੀਂ ਅੱਗੇ ਵੱਧ ਸਕਦੇ ਹਾਂ। ਸੰਜੇ ਜੀ ਬੋਲੋ ਸਰ। ਕੇਪੀ ਜੀ, ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਵਾਂ ਕਿ ਮੈਂ ਸਵਾਲ ਕੁਛ ਔਰ ਖੜਾ ਕੀਤਾ ਸੀ, ਜਸਤੇਜ ਜੀ ਨੇ ਉਹਨੂੰ ਸਮਝਿਆ ਕੁਛ ਤੇ ਜਵਾਬ ਕੁਛ ਔਰ ਦੇ ਦਿੱਤਾ। ਉਹਦਾ ਜਵਾਬ ਰਾਜੂ ਜੀ ਨੇ ਬੜੇ ਅੱਛੇ ਢੰਗ ਨਾਲ ਸਮਝ ਕੇ ਉਸ ਗੱਲ ਨੂੰ ਬਹੁਤ ਅੱਛੇ ਢੰਗ ਨਾਲ ਕਲੀਅਰ ਕਰ ਦਿੱਤਾ। ਜੇ ਮੈਨੂੰ ਕਹਿੰਦੇ ਹੋ ਤੇ ਮੈਂ ਦੁਬਾਰਾ ਜਸਤੇਜ ਜੀ ਨੂੰ ਐਕਸਪਲੇਨ ਕਰ ਦੇਣਾ ਵਾਂ ਕਿ ਜੋ ਤੁਸੀਂ ਜਵਾਬ ਦਿੱਤਾ ਨਾ ਉਹ ਮੇਰਾ ਸਵਾਲ ਹੀ ਨਹੀਂ ਸੀਗਾ। ਮੁੱਖ ਮੰਤਰੀ ਸਾਹਿਬ ਨੇ ਜੋ ਵਿਧਾਨ ਸਭਾ ਦੇ ਫਲੋਰ ਤੇ ਬੋਲੇ ਹੈ ਨਾ ਉਹ ਧਿਆਨ ਨਾਲ ਸੁਣੋ। ਉਹਨਾਂ ਨੇ ਕਿਹਾ ਕੀ ਹੈ, ਸਿਰਫ ਪੋਲਿਟਿਕਸ ਕਰਨ ਤੋਂ ਇਲਾਵਾ ਨੇ ਉਹਨਾਂ ਨੇ ਰਾਜ ਵਿਧਾਨ ਸਭਾ ਦੇ ਫਲੋਰ ਤੇ ਔਰ ਕੱਖ ਨਹੀਂ ਕੀਤਾ ਹੈਗਾ। ਜਿੱਥੋਂ ਤੱਕ ਰੋਲ ਮਾਡਲ ਦੀ ਗੱਲ ਹੈਗੀ ਹੈ, ਮੈਂ ਜ਼ਿਆਦਾ ਡਿਟੇਲ 'ਚ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ ਹੈਗਾ। ਪੰਜਾਬ ਦਾ ਬੜਾ ਵੱਡਾ ਕੰਟਰੀਬਿਊਸ਼ਨ ਹੈ ਸਾਰੇ ਹਿੰਦੁਸਤਾਨ ਦੇ ਵਿੱਚ, ਔਰ ਸ਼ੁਰੂ ਤੋਂ ਹੀ ਪੰਜਾਬ ਦਾ ਇੱਕ ਰੋਲ ਮਾਡਲ ਦੇ ਅਕੋਰਡਿੰਗਲੀ ਪੰਜਾਬ ਨੂੰ ਦੇਖਿਆ ਜਾਂਦਾ ਰਿਹਾ ਹੈਗਾ ਵੈ। ਪਰ ਜਦੋਂ ਦੀ ਤੁਹਾਡੀ ਸਰਕਾਰ ਆਈ ਹੈ ਨਾ, ਤੁਸੀਂ ਇਲੀਗਲ ਮਾਈਨਿੰਗ, ਲਾਅ ਐਂਡ ਆਰਡਰ ਦੀ ਪ੍ਰੋਬਲਮ ਔਰ ਡਰੱਗਸ ਦੀ ਪ੍ਰੋਬਲਮ ਤੱਕ ਨੂੰ ਸੋਲਵ ਨਹੀਂ ਕਰ ਪਾਏ ਗੇ, ਔਰ ਕਲੇਮ ਤੁਹਾਡੇ ਬੜੇ ਵੱਡੇ ਵੱਡੇ ਕੇ ਸੀ, ਤੁਸੀਂ ਕਿਹੜੇ ਰੋਲ ਮਾਡਲ ਦੀ ਗੱਲ ਕਰਦੇ ਪਏ ਹੋ? ਇੱਕ ਗੱਲ ਚੰਗੀ ਤੁਸੀਂ ਜਿਹੜੀ ਕੀਤੀ ਹੈ ਨਾ, ਰੱਜ ਕੇ ਐਡਵਰਟਾਈਜ਼ਮੈਂਟ ਪੰਜਾਬ ਦੀ ਜਿਹੜੀ ਹੈਗੀ ਹੈ ਉਹ ਜ਼ਰੂਰ ਕੀਤੀ ਹੈਗੀ, ਔਰ ਪੰਜਾਬ ਦਾ ਖਜ਼ਾਨਾ ਬਰਬਾਦ ਕੀਤਾ ਹੈਗਾ ਵੈ। ਜਿਹੜੇ ਟੈਟ ਨੂੰ ਤੁਸੀਂ ਵਧਾ ਕੇ ਅੱਜ ਕਿਤੇ ਦਾ ਕਿਤੇ ਪਹੁੰਚਾਉਂਦੇ ਪਏ ਹੈਗੇ ਹੋ, ਉਹਨਾਂ ਨੇ ਪੁਰਾਣੀਆਂ ਸਰਕਾਰਾਂ ਦੇ ਵੀ ਸਵਾਲ ਚੁੱਕੇ ਆ ਸੰਜੇ ਜੀ, ਡੈਟ ਦੀ ਗੱਲ ਕਰਦਿਆਂ ਕਰਦਿਆਂ ਯਾਦ ਕਰੋ ਵਾਦੇ ਤੁਹਾਡੇ ਕੀ ਸੰਜੇ ਜੀ, ਅਜੋ ਵਾਦੇ ਵਫਾ ਨਹੀਂ ਹੋ ਰਹੇ ਸੰਜੇ ਜੀ। ਉਹਨਾਂ ਨੇ ਸੰਜੇ ਜੀ ਤੁਹਾਡੇ ਕੋਲੋਂ ਦੁਖੀ ਹੀ ਹੈ, ਕਰਜ਼ਾ ਚੜਿਆ ਸਾਨੂੰ ਵਿਰਸੇ 'ਚ ਮਿਲਿਆ ਸਰ, ਕੰਮ ਤਾਂ ਮਿਲ ਕੇ ਕਰਨਾ ਚਾਹੀਦਾ ਨਾ, ਜੇ ਕੰਮ ਮਿਲ ਕੇ ਕਰਨਾ ਚਾਹੀਦਾ ਸਰ ਤੁਸੀਂ ਸੈਂਟਰ ਗਵਰਨਮੈਂਟ ਵੱਲੋਂ ਕੋਈ ਮਦਦ ਕਰ ਦਿਓ ਪੰਜਾਬ ਦੀ, ਤੁਹਾਨੂੰ ਵੀ ਪਤਾ ਪੰਜਾਬ ਦੇ ਹਾਲ ਕਿਹੋ ਜਿਹੇ ਹੈਗੇ। ਸੰਜੇ,
ਮੈਂ ਤੇ ਕੇਪੀ ਜੀ ਕਈ ਵਾਰੀ ਡਿਬੇਟਾਂ ਚ ਇੱਥੇ ਚੈਲੰਜ ਦੇ ਕੇ ਕਿਹਾ ਸੀ ਕਿ ਆਮ ਆਦਮੀ ਪਾਰਟੀ ਕਦੀ ਆਲ ਪਾਰਟੀ ਮੀਟ ਕਾਲ ਨਹੀਂ ਕਰੇਗੀ, ਕਿਸੇ ਮੁੱਦੇ ਤੇ ਕਨਸੈਂਸਸ ਓਪੀਨੀਅਨ ਨਹੀਂ ਬਣਾਏਗੀ ਉੱਥੇ ਜਾਣੇ, ਕਿਉਂਕਿ ਇਹਨਾਂ ਨੇ ਸਿਰਫ ਪੋਲਿਟਿਕਸ ਕਰਨੀ ਹੈ। ਚਲੋ ਪੌਣੇ ਦੋ ਸਾਲ ਦੇ ਪੀਰੀਅਡ ਚ ਦੇਖ ਲਓ, ਇੱਕ ਜਣੇ ਨੇ ਆਲ ਪਾਰਟੀ ਮੀਟ ਕੀਤੀ ਹੋ ਕੇ ਕੀਤੀ ਹੋਵੇ ਔਰ ਕੋਈ ਕਨਸੈਂਸਸ ਓਪੀਨੀਅਨ ਬਣਾਇਆ ਹੋਵੇ, ਇੰਨੇ ਮੁੱਦੇ ਹੈਗੇ ਸੀ। ਜੇ ਕੋਈ ਆਲ ਪਾਰਟੀ ਮੀਟ ਕਰਦੇ ਔਰ ਕਨਸੈਂਸਸ ਓਪੀਨੀਅਨ ਬਣਾਉਂਦੇ ਹੈ ਔਰ ਜੇ ਉਹ ਮੁੱਦੇ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਵਿੱਚ ਹੈਗੇ ਹੈ, ਭਾਰਤੀ ਜਨਤਾ ਪਾਰਟੀ ਡੈਫੀਨੇਟਲੀ ਸਹਿਯੋਗ ਕਰੇ। ਚਲੋ ਤੁਹਾਡਾ ਪੁਆਇੰਟ ਮੈਂ ਨੋਟ ਕਰ ਲਿਆ ਸ਼ਮਿੰਦਰ ਜੀ। ਆਲ ਪਾਰਟੀ ਮੀਟ ਨਾਲ ਮਸਲੇ ਹੱਲ ਹੋ ਸਕਦੇ ਆ? ਜਦੋਂ ਆਲ ਪਾਰਟੀ ਮੀਟ ਵਾਲਾ ਸਵਾਲ ਹੁੰਦਾ ਉਧਰੋਂ ਜਵਾਬ ਇਹ ਆਉਂਦਾ ਵੀ ਜਿਨ੍ਹਾਂ ਨੇ ਪੰਜਾਬ ਦੇ ਹਾਲ ਇਹੋ ਜਿਹੇ ਕੀਤੇ ਉਹਨਾਂ ਨਾਲ ਮੀਟਿੰਗ ਕਰੀ ਅਸੀਂ, ਉਹਨਾਂ ਨਾਲ ਨੀਤੀਆਂ ਘੜੀ ਅਸੀਂ। ਕੇਪੀ ਜੀ, ਆਲ ਪਾਰਟੀ ਮੀਟ ਜਿਹੜੀ ਹੈ ਨਾ, ਇਹ ਆਮ ਆਦਮੀ ਪਾਰਟੀ ਕਦੀ ਨਹੀਂ ਬੁਲਾਏਗੀ। ਇਹਨਾਂ ਨੂੰ ਤਾਂ ਸਿਰਫ ਜਿਹੜਾ ਵਿਧਾਨ ਸਭਾ ਉਹ ਇੱਕ ਸੇਫ ਹਾਊਸ ਲੱਗਦਾ, ਕਿਉਂਕਿ ਝਾੜੂ ਪਾਰਟੀ ਜਿਹੜੀ ਹੈ ਨਾ ਹੁਣ ਇਹ ਲੋਕਾਂ ਦੇ ਵਿੱਚ ਜਾਣ ਜੋਗੀ ਹੈ ਨੀ। ਜੇ ਲੋਕ ਇਹਨਾਂ ਕੋਲ ਆਉਂਦੇ ਨੇ ਤਾਂ ਲਾਠੀ ਚਾਰਜ ਕਰਦੇ ਨੇ ਵਿਧਾਨ ਸਭਾ ਦੇ ਵਿੱਚ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨੀ। ਝੂਠ ਤੂਫਾਨ ਜੋ ਮਰਜ਼ੀ ਬੋਲੀ ਜਾਓ, ਉੱਤੋਂ ਅਗਲਾ ਕੰਮ ਇਹਨਾਂ ਦਾ 750 ਕਰੋੜ ਮੀਡੀਆ ਕਰ ਦਿੰਦਾ, ਇਹਨਾਂ ਦੇ ਝੂਠ ਲੋਕਾਂ ਤੱਕ ਪਹੁੰਚਾ ਦਿੰਦਾ। ਪਰ ਹੁਣ ਇਹ ਗੱਲ ਸਮਝ ਨਹੀਂ ਪਏਗੀ, ਇਹ ਸਮਝ ਗਏ ਨੇ ਪੰਜਾਬ ਦੇ ਲੋਕ ਕਿ ਇਹਨਾਂ ਦੇ ਨਾਲ ਨਾਲ ਮੀਡੀਆ ਦੀ ਵੀ ਕ੍ਰੈਡੀਬਿਲਿਟੀ ਖਤਮ ਹੁੰਦੀ ਜਾ ਰਹੀ ਹੈ। ਚਲੋ ਸ਼ਮਿੰਦਰ, ਜਿਹੜਾ ਸਵਾਲ ਤੁਸੀਂ ਮੀਡੀਆ ਵਾਲਾ ਚੁੱਕਿਆ, ਮੈਂ ਉਸ ਸਵਾਲ ਨੂੰ ਪਾਸੇ ਨਹੀਂ ਕਰ ਰਿਹਾ, ਪਰ ਤੁਸੀਂ ਕਹਿ ਰਹੇ ਹੋ ਨਾ ਇਹਨਾਂ ਨੂੰ ਵਿਧਾਨ ਸਭਾ 'ਚ ਪੁੱਛਣ ਵਾਲਾ ਕੋਈ ਨਹੀਂ ਹੈਗਾ। LOP ਨੇ ਇੱਕ ਸਵਾਲ ਕੀਤਾ ਸੀਗਾ ਮੁਹੱਲਾ ਕਲੀਨਿਕ ਵਾਲਾ, ਆਮ ਆਦਮੀ ਕਲੀਨਿਕ ਵਾਲਾ, ਅਤੇ ਮੁੱਖ ਮੰਤਰੀ ਸਾਹਿਬ ਨੇ ਜਵਾਬ, ਇੱਕ ਮਿੰਟ ਸਰ, ਮੈਡਮ ਸੁਣ ਤਾਂ ਲਓ ਨਾ, ਮੁੱਖ ਮੰਤਰੀ ਨੇ ਜਵਾਬ ਦਿੱਤਾ ਵੀ ਕਾਦੀਆਂ 'ਚ ਵੀ ਅਸੀਂ ਕਰਾਂਗੇ ਸਾਰਾ ਕੁਛ, ਕਹਿੰਦੇ ਅਸੀਂ ਸਾਰੇ ਸਾਂਝੇ ਮਿਲ ਕੇ ਕੰਮ ਕਰਾਂਗੇ। ਤੁਸੀਂ ਕਹਿੰਦੇ ਪੁੱਛਣ ਵਾਲਾ ਕੋਈ ਨਹੀਂ ਹੈਗਾ, ਉੱਥੇ ਸਵਾਲ ਕੀਤਾ ਗਿਆ ਸੀਗਾ, ਮੁੱਖ ਮੰਤਰੀ ਨੇ ਜਵਾਬ ਦਿੱਤਾ ਇਸ ਸਵਾਲ ਦਾ। ਕੇਪੀ ਜੀ ਮੈਂ ਉਸੇ ਗੱਲ ਤੇ ਆ ਰਹੀ ਸੀਗੀ। ਅੱਜ ਡਾਕਟਰ ਬਲਬੀਰ ਜਿਹੜੇ ਨੇ ਵਿਧਾਨ ਸਭਾ 'ਚ ਕਹਿੰਦੇ ਨੇ ਕਿ ਅਸੀਂ 664 ਆਮ ਆਦਮੀ ਕਲੀਨਿਕ ਬਣਾਏ ਨੇ, 229 ਕਰੋੜ ਰੁਪਈਆ ਅਸੀਂ ਉਹਨਾਂ ਦੇ ਉੱਤੇ ਲਾਇਆ, ਯਾਨੀ ਕਿ ਇੱਕ ਮੁਹੱਲਾ ਕਲੀਨਿਕ ਦੇ ਉੱਤੇ 35 ਲੱਖ ਰੁਪਇਆ ਲੱਗਾ, ਉਹ ਵੀ ਪੁਰਾਣੀ ਬਿਲਡਿੰਗਾਂ ਤੇ, ਸਿਰਫ ਰੰਗ ਰੋਗਨ ਕਰਾਉਣ ਤੇ ਇਹਨਾਂ ਦਾ 35 ਕਰੋੜ ਲੱਗ ਗਿਆ, ਜੋ ਕਿ ਅਕਾਲੀ ਦਲ ਸਰਕਾਰ ਸਮੇਂ ਸੇਵਾ ਕੇਂਦਰ ਬਣਾਏ ਸੀਗੇ ਉਹਨਾਂ ਦੇ ਉੱਤੇ ਇਹਨਾਂ ਨੇ ਰੰਗ ਰੋਗਨ ਕਰਕੇ ਉਹਨੂੰ ਆਮ ਆਦਮੀ ਕਲੀਨਿਕ ਬਣਾਤੀ ਹੈ। ਅੱਜ ਗੱਲ ਤਾਂ ਬਣਦੀ, ਬਿਹਤਰ ਹੁੰਦਾ ਜੇ ਅੱਜ ਡਾਕਟਰ ਬਲਬੀਰ ਇਹਨਾਂ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ, ਆਮ ਆਦਮੀ ਕਲੀਨਿਕਾਂ ਦੇ ਵਿੱਚ ਹੋਏ ਫਰੋਡ ਦੀ ਰਿਪੋਰਟ ਦੀ ਜਾਂਚ ਕਰਨ ਲਈ ਜਾਂਚ ਲੈ ਕੇ ਆਉਂਦੇ ਤਾਂ ਗੱਲ ਬਣਦੀ। ਇਹਨਾਂ ਨੇ ਤਾਂ ਸਿਰਫ ਇੱਕ ਮਜ਼ਾਕ ਬਣਾ ਰੱਖਿਆ ਹੈ, ਇਹਨਾਂ ਨੂੰ ਤਾਂ ਵਿਧਾਨ ਸਭਾ ਦੀ ਮੌਜ ਹੈ ਜੀ, ਜੋ ਮਰਜ਼ੀ ਝੂਠ ਤਫਾਨ ਬੋਲੀ ਜੋ, ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ। ਚਲੋ ਵਿਧਾਨ ਸਭਾ 'ਚ ਵੈਸੇ ਵਿਧਾਨ ਸਭਾ 'ਚ ਝੂਠ ਨਹੀਂ ਬੋਲਿਆ ਜਾ ਸਕਦਾ ਗਾ, ਵਿਧਾਨ ਸਭਾ 'ਚ ਝੂਠ ਨਹੀਂ ਬੋਲਿਆ ਜਾ ਸਕਦਾ। ਸੁਮਿੰਦਰ ਜੀ, ਖੜਿਆਲ ਸਾਹਿਬ, ਲਾਸਟ ਕਮੈਂਟ ਤੁਹਾਡਾ। ਖੜਿਆਲ ਸਾਹਿਬ ਸਵਾਲ ਇਹ ਹੈ ਕਿ ਅੱਜ ਜੋ ਮੂਡ ਨਜ਼ਰ ਆਇਆ, ਅੱਜ LOP ਨੇ ਵੀ ਜਿਹੜੇ ਸਵਾਲ ਕੀਤੇ ਸੀ ਉਹਨਾਂ ਨੂੰ ਐਡਰੈਸ ਕੀਤਾ ਗਿਆ, ਅਤੇ ਇਸ ਮੁੱਦੇ ਦੇ ਉੱਤੇ ਮੈਂ ਨਹੀਂ ਕਹਿ ਰਿਹਾ ਵੀ ਮੈਂ ਸਰਕਾਰ ਦੀ ਵਕਾਲਤ ਕਰਾਂ ਜਾਂ ਤੁਸੀਂ ਕਰੋ, ਇਸ ਗੱਲ ਦਾ ਸਾਨੂੰ ਸਵਾਗਤ ਵੀ ਕਰਨਾ ਚਾਹੀਦਾ ਵੀ ਰਾਜਪਾਲ ਨਾਲ ਵਿਵਾਦ ਨਹੀਂ ਹੋਣਾ ਚਾਹੀਦਾ, ਹੁਣ ਸਾਡਾ ਕੰਮਕਾਜ ਅੱਗੇ ਵਧੂਗਾ, ਅਸੀਂ ਇਸ ਗੱਲ 'ਤੇ ਕਿਉਂ ਨਹੀਂ ਆ ਰਹੇ ਮਿਸਟਰ ਖੜਿਆਲ? ਦੇਖੋ, ਇੱਕ ਪਾਸੇ ਕਹਿ ਰਹੇ ਵਿਵਾਦ ਨਹੀਂ ਹੋਣਾ ਚਾਹੀਦਾ, ਇੱਕ ਪਾਸੇ ਕੋਰਟ ਨੂੰ, ਕੋਰਟ ਦੀਆਂ ਟਿੱਪਣੀਆਂ, ਕੋਰਟ ਦੇ ਆਰਡਰਸ ਨੂੰ ਕੋਰਟ ਕਰ ਰਹੇ ਹੈ ਵੀ ਦੇਖੋ ਜੀ ਅਸੀਂ ਰਿਲੀਫ ਲੈ ਕੇ ਆਏ ਜੀ, ਅਸੀਂ ਸੁਪਰੀਮ ਕੋਰਟ ਗਏ ਸੀ ਜੀ, ਸਾਡੇ ਕਰਕੇ ਆਹ ਸੂਬਿਆਂ ਨੂੰ ਫਾਇਦਾ ਹੋਇਆ। ਇਹ ਗੱਲ ਇਹਨਾਂ ਨੂੰ ਇਹ ਕਰਨੀ ਚਾਹੀਦੀ ਸੀ, ਪਹਿਲਕਦਮੀ ਕਰਦੇ, ਇਨੀਸ਼ੀਏਟਿਵ ਲੈਂਦੇ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇਹ ਜੇ ਮਸਲੇ ਆਪਸ ਸੁਲਝਾ ਲੈਣੇ ਚਾਹੀਦੇ, ਹਰੇਕ ਮਸਲੇ 'ਤੇ ਕੋਰਟ ਆਉਣ ਦੀ ਲੋੜ ਪੈਣੀ ਨਹੀਂ ਚਾਹੀਦੀ। ਲੇਕਿਨ ਨਾ ਤਾਂ CM ਸਾਹਿਬ ਨੇ ਇਨੀਸ਼ੀਏਟਿਵ ਲਿਆ ਅਤੇ ਨਾ ਹੀ ਗਵਰਨਰ ਸਾਹਿਬ ਨੇ, ਕਿਉਂਕਿ ਇਹਨਾਂ ਦੀ ਸਰਕਾਰ ਹੈ, ਇਹਨਾਂ 'ਤੇ ਓਨਸ ਥੋੜ੍ਹਾ ਜ਼ਿਆਦਾ ਹੈ ਕਿ ਇਹਨਾਂ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਸੀ, ਪੰਜਾਬ ਦੇ ਲੋਕਾਂ ਦਾ ਪੈਸਾ ਵੱਜਦਾ। ਦੂਜੀ ਗੱਲ, ਬੜਾ ਕਲੀਅਰਲੀ ਤੁਸੀਂ ਇੱਥੇ ਪ੍ਰੋਮੋ ਚਲਾਇਆ, ਉਹਦੇ ਵਿੱਚ CM ਸਾਹਿਬ ਬੋਲ ਰਹੇ ਇੱਕ ਵਾਰ ਫਿਰ ਪੰਜਾਬ ਰੋਲ ਮਾਡਲ ਬਣਿਆ ਦੇਸ਼ ਲਈ ਇੱਕ ਵਾਰ ਫਿਰ। ਇਹ ਜਸਤੇਜ ਜੀ ਕੀ ਇਹਦਾ ਮਤਲਬ ਹੈ? ਪਹਿਲਾਂ ਨਹੀਂ ਸੀ ਪੰਜਾਬ ਰੋਲ ਮਾਡਲ, ਇਹ ਕਲੈਰੀਫਾਈ ਕਰ ਦਿਓ। ਦੂਜੀ ਗੱਲ, ਜਿਹੜੀਆਂ ਪਾਰਟੀਜ਼ ਇਹਨਾਂ ਨੇ ਨਾ, ਜਦੋਂ ਜਸਤੇਜ ਜੀ ਪਹਿਲੇ ਸੈਗਮੈਂਟ ਦੇ ਵਿੱਚ ਬੋਲ ਰਹੇ ਸੀ, ਕਹਿੰਦੇ ਪਹਿਲਾਂ ਤਾਂ ਜੀ ਪਾਰਟੀਆਂ ਆਟਾ ਦਾਲ ਸਕੀਮ ਆਪਦੇ ਕੈਡਰ ਵਾਲਿਆਂ ਨੂੰ ਦੇ ਦਿੰਦੀਆਂ ਸੀਗੀਆਂ ਜੀ, ਇਹ ਇਲਜ਼ਾਮ ਬੇਬੁਨਿਆਦ ਹੈ, ਡੈਫਾਮੇਟਰੀ ਹੈ। ਮੈਂ ਇਹਨਾਂ ਨੂੰ ਇੱਕ ਗੱਲ ਲੇਕਿਨ ਪੁੱਛੂੰਗਾ, ਇਹ ਸਵਾਲ ਹੈ ਮੇਰਾ, ਜੇ ਪਾਰਟੀ ਨੇ ਕਿਸੇ ਨੇ ਇਹ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਦੱਸੋ ਇੱਕ ਵੀ ਪਰਚਾ ਇਹ ਦਰਜ ਕੀਤਾ ਹੋਵੇ ਕਿਸੇ ਲੀਡਰ 'ਤੇ, ਕਿਸੇ ਆਪਣਾ ਅਥਾਰਿਟੀ ਹੋਲਡਰ 'ਤੇ ਜੋ ਪਹਿਲਾਂ ਸੀਗੇ। ਤੀਜਾ, ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਹਾ ਕਿ ਪੀ ਜੀ ਇਹ ਜ਼ਰੂਰੀ ਪੁਆਇੰਟ ਹੈ ਵੀ 3 ਸੈਸ਼ਨ ਹੋਣੇ ਜ਼ਰੂਰੀ ਹੈ। ਹੁਣ ਆਮ ਆਦਮੀ ਪਾਰਟੀ ਦੀ ਮੈਂ ਸਰਕਾਰ ਨੂੰ ਪੁੱਛਦਾ ਹਾਂ ਵੀ ਬਜਟ ਸੈਸ਼ਨ ਦਾ ਤੁਸੀਂ 7-8 ਮਹੀਨੇ ਚਲਾ ਲਿਆ, ਮਾਰਚ ਤੋਂ ਲੈ ਕੇ ਅਕਤੂਬਰ ਤੱਕ ਤੁਸੀਂ ਐਕਸਟੈਂਸ਼ਨ 'ਤੇ ਐਕਸਟੈਂਸ਼ਨ ਦਿੰਦੇ ਆਏ, ਮੌਨਸੂਨ ਸੈਸ਼ਨ ਜਿਹੜਾ ਉਹ ਗਾਇਬ ਹੀ ਹੋ ਗਿਆ, ਉਹਨੂੰ ਖਾਈ ਗਏ ਤੁਸੀਂ, ਕਿਉਂਕਿ ਸਾਡੀ ਜਿਹੜੀ ਪੇਰੈਂਟ ਬਾਡੀ ਹੈ ਪਾਰਲੀਮੈਂਟ, ਉੱਥੇ ਵੀ ਮੌਨਸੂਨ ਸੈਸ਼ਨ ਹੁੰਦਾ ਅਤੇ ਵਿੰਟਰ ਸੈਸ਼ਨ 2 ਦਿਨਾਂ ਦਾ, ਮਤਲਬ ਕਿ ਬਜਟ ਸੈਸ਼ਨ 7-8 ਮਹੀਨੇ, ਮੌਨਸੂਨ ਹੈ ਹੀ ਨਹੀਂ, ਵਿੰਟਰ ਸੈਸ਼ਨ 2 ਦਿਨਾਂ ਦਾ, ਮਤਲਬ ਇਹ ਆਮ ਆਦਮੀ ਪਾਰਟੀ ਦਾ ਫੇਲ ਮਾਡਲ ਆਫ ਗਵਰਨੈਂਸ। ਲਾਸਟ ਚੀਜ਼ ਜੀ,
मैं इन्हों एक गल कहूँगा कि जो आम आदमी पार्टी की सरकार नहीं सी ना ओपोजिशन होंगे सके इन लीडर्स के ऑन रिकॉर्ड बयान है कि जिहड़ियां जिहड़े सैशन के दिन है ना ਉਹ ਜਿਆਦਾ ਹੋਣੇ ਚਾਹੀਦੇ ਆ ਵੱਡੇ ਹੋਣੇ ਚਾਹੀਦੇ ਆ 15-15-20-20 ਦਿਨਾਂ ਦੇ ਹੁਣ ਕੀ ਹੋ ਗਿਆ ਦੌਰਾ ਮਾਪਦੰਡ ਜਿਹੜਾ ਤੁਹਾਡਾ ਅੱਗੇ ਆ ਗਿਆ ਯੂ ਟਰਨ ਵੱਜ ਗਏ ਜਸਤੇਜ ਜੀ ਲਾਸਟ ਕਮੈਂਟ ਤੁਹਾਡਾ ਚਾਹੀਦਾ ਜਸਤੇਜ ਜੀ ਸਵਾਲ ਬੜਾ ਸਧਾਰਨ ਹੈ ਕਾਂਗਰਸ ਕਹਿ ਰਹੀ ਹੈ ਜਿਹੜੀ ਮੇਨ ਆਪੋਜੀਸ਼ਨ ਹੈ ਉਹ ਕਹਿ ਰਹੀ ਹੈ ਕਿ ਰੋਲ ਮਾਡਲ ਤੁਸੀਂ ਤਾਂ ਖਵਾਉਂਦੇ ਆਪਦੇ ਆਪ ਨੂੰ ਜਾਂ ਪੰਜਾਬ ਨੂੰ ਤੁਸੀਂ ਤਾਂ ਕਹਿੰਦੇ ਅੱਜ ਦੀ ਤਰੀਕ ਵਿੱਚ ਜੇ ਤੁਸੀਂ ਇਜਲਾਸ ਨੂੰ ਲੰਮਾ ਕਰਦੇ ਇਜਲਾਸ ਜਿਹੜੇ ਪੁਰਾਣੇ ਆ ਜਿਹੜੇ ਲੰਘੇ ਆ ਜਿਹੜੀਆਂ ਬੈਠਕਾਂ ਹੋਈਆਂ ਉਹਦਾ ਜਿਹੜਾ ਸਮਾਂ ਉਹਦਾ ਕੁਐਸਚਨ ਦਾ ਜਿਹੜੇ ਸਵਾਲ ਰਹਿ ਗਏ ਆ ਜੇ ਤੁਸੀਂ ਉਹਨਾਂ ਨੂੰ ਵੀ ਐਡਰੈਸ ਕਰਦੇ ਤਾਂ ਫਿਰ ਅਸੀਂ ਰੋਲ ਮਾਡਲ ਮੰਨਦੇ ਜਸਤੇਜ ਜੀ ਲਾਸਟ ਕਮੈਂਟ ਸਰ ਤੁਹਾਡਾ ਕੇਪੀ ਜੀ ਸਵਾਲ ਤਾਂ ਇਹਨਾਂ ਨੇ 100-200 ਤੁਸੀਂ ਇਹਨਾਂ ਨੂੰ ਲਾਓ ਕਰਤੇ ਕਰਨੇ ਪਰ ਮੈਂ ਇੱਕ ਇੱਕ ਲਾਈਨ 'ਚ ਸਾਰਾ ਇਹਦਾ ਆਨਸਰ ਦੇ ਦੇਣਾ ਸਰ ਕਿਰਪਾ ਕਰਕੇ ਸਰ ਕਿਰਪਾ ਕਰਕੇ ਇਸ ਸਵਾਲ ਤੇ ਆਪਾਂ ਸਟੇਕ ਕਰ ਲਈਏ ਪਲੀਜ਼ ਮੇਰੇ ਜਸਤੇਜ ਜੀ ਬੇਨਤੀ ਹੈ ਸਰ ਨਹੀਂ ਫਿਰ ਫਿਰ ਮੇਰੇ ਕੋਲ ਵਕਤ ਉਹ ਨਹੀਂ ਹੈ ਸਰ ਜਸਤੇਜ ਜੀ ਵਕਤ ਉਹ ਨਹੀਂ ਹੈ ਸਰ ਤੁਹਾਡੀ ਮਰਜ਼ੀ ਹੈ ਤੁਸੀਂ ਘੇਰਨਾ ਹੈ ਉਹ ਕੋਈ ਇਸ਼ੂ ਨਹੀਂ ਸਰ ਕਿ ਇਹਦਾ ਘੇਰਨ ਵਾਲਾ ਮੈਨੂੰ ਤਾਂ ਇਹ ਨਹੀਂ ਸਮਝ ਆਇਆ ਘੇਰਨ ਵਾਲਾ ਇਹ ਘੇਰਨ ਵਾਲਾ ਸ਼ਬਦ ਤੁਹਾਡੇ ਕੋਲ ਆਇਆ ਕਿੱਥੋਂ ਸਰ ਮੈਂ ਘੇਰਨ ਨੂੰ ਥੋੜੀ ਬੈਠਾ ਸਰ ਇੱਥੇ ਮੈਂ ਤਾਂ ਇੰਨੇ ਇੰਨੇ ਠਰਮੇ ਨਾਲ ਡਿਬੇਟ ਕਰਵਾ ਰਿਹਾ ਜਸਤੇਜ ਜੀ ਸਰ ਠਰਮੇ ਨਾਲ ਨਹੀਂ ਸਾਰੇ ਲੋਕ ਮੁੱਦੇ ਤੋਂ ਇੱਧਰ ਇੱਧਰ ਉੱਧਰ ਜਾ ਰਹੇ ਆ ਤੁਸੀਂ ਸਭ ਨੂੰ ਅਲਾਓ ਕਰ ਰਹੇ ਹੁਣ ਸੁਣ ਲਓ ਪਲੀਜ਼ ਆਮ ਆਦਮੀ ਕਲੀਨਿਕ ਦਾ ਇੱਕੋ ਇੱਕੋ ਲਾਈਨ 'ਚ ਆਨਸਰ ਦੇ ਦੇਣਾ ਭੈਣ ਜੀ ਬੱਲੇ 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 70-80 lakh ਪੇਸ਼ੈਂਟ ਅੱਜ ਤੱਕ ਆਮ ਆਦਮੀ ਕਲੀਨਿਕ 'ਚ ਜਾ ਚੁੱਕੇ ਠੀਕ ਹੈ ਨਾ ਇਹ ਜਿਹੜਾ ਹੈ ਤੁਹਾਨੂੰ ਸ਼ੀਸ਼ਾ ਦਿਖਾਉਣ ਵਾਸਤੇ ਬਹੁਤ ਹੈ ਦੂਜੀ ਗੱਲ ਜਿਹੜੀ ਇਹ ਲੋਕਾਂ ਦੇ ਮਨਾਂ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ ਨਾ ਕਿ ਵੀ ਲੋਕੀ ਇਹਨਾਂ ਨੂੰ ਪਸੰਦ ਨਹੀਂ ਕਰਦੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਤੂੰ ਤੁਹਾਡੇ ਟਾਈਮ ਤੇ ਨਾ ਜੁੱਤੀਆਂ ਸਿੱਟਦੇ ਸੀਗੇ ਸੰਗਤ ਦਰਸ਼ਨ ਦੇ ਵਿੱਚ ਤੁਹਾਨੂੰ ਜੰਗਲੇ ਲਗਾਉਣੇ ਪੈ ਗਏ ਸੀਗੇ ਤੇ ਲੋਕਾਂ ਨੂੰ ਉਸ ਵੇਲੇ ਤੁਸੀਂ ਕਹਿੰਦੇ ਸੀਗੇ ਟੀਵੀ ਡਿਬੇਟਾਂ 'ਚ ਆ ਕੇ ਲੋਕਾਂ ਨੇ ਤੁਹਾਨੂੰ ਕਦੀ ਨਹੀਂ ਆਉਣ ਦੇਣਾ ਲੋਕਾਂ ਨੇ ਤੁਹਾਡੀ ਨਹੀਂ ਸੁਣਨੀ ਗੱਦਾਰਾਂ ਦੀ ਨਹੀਂ ਸੁਣਨੀ ਮੁੱਖ ਮੰਤਰੀ ਸਾਹਿਬ ਮੁਰਗੀ ਖਾਨਾ ਖੋਲ ਲੈਣ ਇੰਨੀ ਸਿਕਿਉਰਿਟੀ ਲਈ ਫਿਰਦੇ ਨੇ ਉਹਨਾਂ ਨੂੰ ਮੁਰਗੀ ਖਾਨੇ ਦੀ ਕੀ ਲੋੜ ਪੈ ਗਈ ਅਕਾਲੀ ਦਲ ਵਾਂਗੂ ਮਾਫੀਆ ਤਾਂ ਨਹੀਂ ਚਲਾਉਂਦੇ ਮਾਫੀਆ ਤੁਸੀਂ ਸਾਰੇ ਮਾਫੀਆ ਇਕੱਠੇ ਕਰਕੇ ਆਪ ਚਲਾ ਰਹੇ ਹੋ ਲੋਕਾਂ ਨੂੰ ਫਾਹੇ ਲਾਉਣ ਤੋਂ ਮਜਬੂਰਤਾ ਨਹੀਂ ਕਰਦੇ ਰੋਜ਼ 5-5 ਕਿਸਾਨ ਫਾਹੇ ਲਾਉਂਦੇ ਸੀਗੇ ਤੁਹਾਡੇ ਟਾਈਮ ਤੇ ਠੀਕ ਹੈ ਹੁਣ ਕਿੰਨੇ ਲਾ ਰਹੇ ਆ ਹੁਣ ਵੀ ਡਾਟਾ ਦੇ ਦਿਓ ਡਾਟਾ ਦੱਸੋ ਹੁਣ ਕਿੰਨੇ ਲਾ ਰਹੇ ਆ ਚਾਹੀਦਾ ਮੈਂ ਤਾਂ ਹੁਣ ਜ਼ਿਆਦਾ ਨੇ ਰੋਜ਼ ਜ਼ਿਆਦਾ ਸੀਗਾ ਰੋਜ਼ ਲੈ ਕੇ ਆਂਦਾ ਸੀਗਾ ਅਖਬਾਰਾਂ ਦੇ ਕਟਿੰਗ ਕੇਪੀ ਜੀ ਨੂੰ ਪੁੱਛ ਲਿਓ ਹੁਣ ਸੁਣ ਲਓ ਹੁਣ ਕੇਪੀ ਜੀ ਨੂੰ ਪੁੱਛ ਲਓ ਹੁਣ ਜ਼ਿਆਦਾ ਨੇ ਖੜਿਆਲ ਸਾਹਿਬ ਨੂੰ ਖੜਿਆਲ ਸਾਹਿਬ ਨੇ ਗੱਲ ਕੀਤੀ ਅਸੈਂਬਲੀ ਦੀ ਮਹਾਰਾਜ ਤੁਹਾਡੀਆਂ 20 ਸੀਟਿੰਗਸ ਗਈਆਂ ਮੈਕਸਿਮਮ 2018-19 ਚ ਸੁਣ ਲਓ ਕੜਿਆਲ ਸਾਹਿਬ ਨੋਟ ਕਰ ਲੈਣਾ 20 ਸੀਟਿੰਗਸ ਸੁਣ ਲਓ ਸੁਣੋ ਧਿਆਨ ਨਾਲ 20 ਸੀਟਿੰਗਸ 18-19 ਦੇ ਵਿੱਚ ਗਈਆਂ ਸਾਡੀ 1 ਸਾਲ ਦੇ ਵਿੱਚ 14 ਸੀਟਿੰਗ ਗਈਆਂ ਤੁਹਾਡੇ ਨਾਲ ਲੋ ਜਾਣਾ ਕਿੰਨੀਆਂ ਆਵਾਜ਼ ਘੱਟ ਹੈ ਕਿੰਨੀਆਂ ਜਸੇ ਜੀ ਕਿੰਨੀਆਂ ਕਰ ਰਹੇ ਹੋ 26 ਨਹੀਂ ਹੈ ਗਲਤ 14 ਸੀਟਿੰਗਸ ਹੈ ਤੁਹਾਡੀਆਂ 14 ਸੀਟਿੰਗਸ ਹੈ ਜਸਤੇਜ ਜੀ ਨਿਊਜ਼ 18 ਤੇ ਕੇਸ ਕਰੋ ਕੱਲ ਦਿਖਾਇਆ ਉਹਨਾਂ ਨੇ ਕੱਲ ਦਿਖਾਇਆ ਜੀ ਉਹਨਾਂ ਨੇ ਚਲੋ ਹੁਣ ਆਪਾਂ ਡਿਬੇਟ ਸਮਾਪਤ ਕਰਨੀ ਹੈ ਵਕਤ ਨਹੀਂ ਹੈ ਫਿਰ ਨਿਊਜ਼ 18 ਤੇ ਕੇਸ ਕਰ ਦਿਓ ਫਿਰ ਚਲੋ ਇੱਕ ਮਿੰਟ ਕਿਉਂਕਿ ਉਹ ਤਾਂ ਦਿਖਾ ਰਿਹਾ 14 ਸੀਟਿੰਗ ਤੁਹਾਡੇ ਬੁਲਾਰੇ ਵੀ ਨਹੀਂ ਕੰਟਰਡਿਕਟ ਕਰ ਰਹੇ ਸੀ ਪਾਸੀ ਸਾਹਿਬ ਕਰ ਬੈਠੇ ਸੀਗੇ ਰਾਜੂ ਜੀ ਜਿਹੜਾ ਰੋਲ ਮਾਡਲ ਵਾਲਾ ਸਵਾਲ ਸੀ ਸਰ ਰੋਲ ਮਾਡਲ ਵਾਲਾ ਸਵਾਲ ਤਾਂ ਸਰ ਇੱਥੇ ਰੁਲ ਗਿਆ ਮੈਨੂੰ ਲੱਗਦਾ ਰਾਜੂ ਜੀ ਇੱਕ ਮਿੰਟ ਸਰ ਹੁਣ ਰੋਕ ਜਾਓ ਪਲੀਜ਼ ਰਾਜੂ ਜੀ ਸਰ ਪਲੀਜ਼ ਲਾਸਟ ਮਿੰਟ ਸਰ ਇੱਕ ਮਿੰਟ ਆ ਪਲੀਜ਼ ਤੁਹਾਡੇ ਕੋਲ ਦੇਖੋ ਜਿਹੜਾ ਮਾਡਲ ਹੈ ਨਾ ਮਾਡਲ ਦਾ ਕਨਸੈਪਟ ਜਿਹੜਾ ਜਿਸ ਤਰ੍ਹਾਂ ਇਹ ਪੇਸ਼ ਗਏ ਅਸੀਂ ਬਹੁਤ ਸਾਲ ਹੋ ਗਏ ਹੁਣ ਥੋੜਾ ਜਿਹਾ ਘੱਟ ਹੋ ਗਿਆ ਸੁਣਨਾ ਇੱਕ ਗੁਜਰਾਤ ਦਾ ਮਾਡਲ ਸੀ ਅੱਜ ਕੱਲ੍ਹ ਥੋੜਾ ਘੱਟ ਹੋ ਗਿਆ ਉਹਨੂੰ ਸੁਣਨਾ ਤਾਂ ਮਾਡਲ ਬੇਸਿਕਲੀ ਇਹ ਹੈਗਾ ਇੱਕ ਕਾਇੰਡ ਆਫ ਜਿਹਨੂੰ ਕਹਿੰਦਾ ਨਾ ਇੱਕ ਜਿਵੇਂ ਇੱਕ ਚੈੱਕ ਹੈਗਾ ਜਿਹਨੂੰ ਅਸੀਂ ਕੈਸ਼ ਕਰਾਉਣਾ ਵੋਟਾਂ ਦੇ ਟਾਈਮ ਦੇ ਉੱਤੇ ਇਹ ਇੱਕ ਰਾਜਨੀਤਿਕ
एक इदी परिभाषा हैगी मॉडल की। लेकिन इहदा एक हैविंग सेड दिस इहदा मतलब यह नहीं हैगा कि बई जिहड़ा मॉडल नाम की कोई चीज नहीं हैगी। ये बड़े बड़ा मैनू मतलब कि ना मंदभागी गल हैगी है कि असी गल्लां करदे आ बयानबाजी जिहड़ी हैगी लेकिन साडी जिहड़ी परफॉर्मेंस हैगी है मैं अक्रॉस द स्पैक्ट्रम गल कर रहा आम आदमी पार्टी नूं सामने रख के नहीं कर रहा तो उत्ते आके है क्योंकि ये सारे पासे हुंदा हैगा और इसे करके पॉलिटिकल पार्टियां दी जिहड़ी आ उहनां दी सरकारां दी आलोचना जिहड़ी हुंदी हैगी इसे करके वो इलेक्शन जितदियां ने इलेक्शन। राजू जी तुसीं एक बड़ी वड्डी टिप्पणी कीती राजनीति पर तुसीं एक बड़ी वड्डी टिप्पणी कीती राजू जी तुसीं क्या राजनीतिक परिभाषा है इहदी मॉडल दी। मेरा सवाल है सर जदों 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 मुख्यमंत्री ये कहिंदे आ कि राज्यपाल हुण बिल भी साडे चिट्ठियां पर जवाब देण लग पए आ बिल भी पास होने शुरू हो जाणगे सानूं उम्मीद है उन्होंने जदों गल की है फिर उदों तां रोल मॉडल दा शब्द ना ठीक है कि नहीं राजू जी। ਨੇ ਮੈਂ ਸ਼ੁਰੂ ਚ ਤੁਹਾਨੂੰ ਕਿਹਾ ਨਾ ਕਿ ਵੀ ਜਿਹੜਾ ਮਾਡਲ ਹੈਗਾ ਨਾ ਇਹ ਤਾਂ ਇੱਕ ਕੇਸ ਸੀਗਾ ਜਿਹਦੇ ਚ ਉਹ ਤੇਰੇ ਇੱਕ ਗਲਤ ਸੀ ਇੱਕ ਸਹੀ ਸੀਗੀ ਗਵਰਨੈਂਸ ਦੀ ਗੱਲ ਹੈਗੀ ਹੈ ਤੇ ਲੋਕਾਂ ਨੂੰ ਅਸੀਂ ਕੀ ਦੇ ਰਹੇ ਹਾਂ ਚਲੋ ਸ਼ਾਸਨ ਤੇ ਪ੍ਰਸ਼ਾਸਨ ਠੀਕ ਦੇ ਨਾਂ ਤੇ ਲੋਕਾਂ ਨੂੰ ਕੀ ਦੇ ਰਹੇ ਲਾਅ ਐਂਡ ਆਰਡਰ ਚ ਹੋ ਰਹੀ ਹੈ ਲੋਕਾਂ ਦੀ ਸੁਣਵਾਈ ਹੋ ਰਹੀ ਹੈ ਲੋਕਾਂ ਦੇ ਕੰਮ ਹੋ ਰਹੇ ਨੇ ਠੀਕ ਹੈ ਜੀ ਔਰ ਇਹ ਸਾਰਾ ਕੁਝ ਜਿਹੜਾ ਬੇਰੁਜ਼ਗਾਰ ਦੇ ਸਾਧਨ ਵੀ ਪੈਦਾ ਹੋ ਰਹੇ ਨੇ ਉਹ ਸਾਰੀਆਂ ਚੀਜ਼ਾਂ ਠੀਕ ਆਮ ਆਦਮੀ ਪਾਰਟੀ ਕਿਉਂਕਿ ਇਹਨੂੰ ਹਜੇ ਜ਼ਿਆਦਾ ਸਮਾਂ ਨਹੀਂ ਹੋਇਆਗਾ ਤੇ ਇੱਕ ਪ੍ਰੋਸੈਸ ਹੈਗਾ ਇਹ ਚਲੋ ਠੀਕ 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 ਹੈ ਰਾਜੂ ਜੀ 2027 ਚ ਜਦੋਂ ਪੈਣਗੇ ਵੋਟਾਂ ਉਦੋਂ ਪਤਾ ਲੱਗੂ ਵੀ ਇਹਨਾਂ ਦਾ ਮਾਡਲ ਸਹੀ ਸੀਗਾ ਜਾਂ ਨਹੀਂ ਸੀਗਾ ਹਾਂ ਜਸੇ ਜੀ ਫਟਾਫਟ ਬੋਲਿਓ ਪਲੀਜ਼ ਜਸੇ ਜੀ ਫਟਾਫਟ ਬੋਲਿਓ ਦੇਖੋ ਜਿਹੜਾ ਰੋਲ ਮਾਡਲ ਦੀ ਗੱਲ ਹੋਈ ਸੀਗੀ ਕਿਉਂਕਿ 4 ਕੇਸਿਸ ਹੋਰ ਕੈਨੇਡਾ ਦੇ ਤੇ ਵੈਸਟ ਬੰਗਾਲ ਦੇ ਤੇ ਹੋਰ ਕੇਸਿਸ ਉੱਥੇ ਪੈਂਡਿੰਗ ਨੇ ਤੇ ਉਸ ਉਹਦੇ ਤਹਿਤ ਕਿਹਾ ਸੀ ਵੀ ਇੱਕ ਵਾਰ ਫਿਰ ਰੋਲ ਮਾਡਲ ਬਣਿਆ ਕਿ ਵੀ ਇੱਕ ਸੈਂਟਰ ਦੇ ਖਿਲਾਫ ਜਿਹੜਾ ਫੈਡਰਲ ਢਾਂਚੇ ਨੂੰ ਬਚਾਉਣ ਲਈ ਅਸੀਂ ਕਾਮਯਾਬ ਹੋਏ ਹਾਂ ਐਂਡ ਦੂਜੀ ਗੱਲ ਇਹ ਜੇ ਇਹਨਾਂ ਨਾਲ ਆਲ ਪਾਰਟੀ ਮੀਟਿੰਗ ਕਰਤੀ ਨਾ ਤੇ ਲੋਕਾਂ ਨੇ ਹਜੇ ਤਾਂ ਬਹੁਤ ਖੁਸ਼ ਨੇ ਠੀਕ ਹੈ ਥੋੜੇ ਨਾਰਾਜ਼ ਵੀ ਹੈਗੇ ਆ ਜੇ ਇਹਨਾਂ ਨਾਲ ਮੀਟਿੰਗਾਂ ਕਰਨੀਆਂ ਲੋਕਾਂ ਨੇ ਕੱਲ ਨੂੰ ਸਾਨੂੰ ਕਹਿਣਾ ਵੀ ਤੁਸੀਂ ਇਹਨਾਂ ਦੇ ਖਿਲਾਫ ਤਾਂ ਤੁਸੀਂ ਬੋਲ ਕੇ ਆਏ ਹੋ ਅੱਜ ਇਹਨਾਂ ਨਾਲ ਆਲ ਪਾਰਟੀ ਮੀਟਿੰਗ ਐਂਡ ਪੰਜਾਬ ਦੇ ਹਿੱਤਾਂ ਦਾ ਘਾਣ ਕਿੰਨੇ ਚਲੋ ਤੁਸੀਂ ਇਹਨੂੰ ਡੈਮੋਕ੍ਰੇਸੀ ਨਹੀਂ ਮੰਨਦੇ ਜਸੇ ਜੀ ਆਲ ਪਾਰਟੀ ਮੀਟਿੰਗ ਨੂੰ ਡੈਮੋਕ੍ਰੇਸੀ ਨਹੀਂ ਮੰਨਦੇ ਤੁਸੀਂ ਸਰ ਇਹ ਡੈਮੋਕ੍ਰੇਸੀ ਹੈ ਕਿ ਜਿਹੜੇ ਲੋਕਾਂ ਨੇ ਪੰਜਾਬ ਦੇ ਹਿੱਤਾਂ ਦਾ ਜਿਹੜਾ ਘਾਣ ਕੀਤਾ ਹੈ ਅੱਜ ਮਾਈਨਿੰਗ ਦੀ ਗੱਲ ਕਰ ਰਹੇ ਆ ਅੱਜ ਠੋਕ ਚਲੋ ਮੈਂ ਕੋ ਵਕਤ ਹੁਣ ਨਹੀਂ ਆ ਵਕਤ ਹੁਣ ਨਹੀਂ ਆ ਸਰ ਵਕਤ ਹੁਣ ਨਹੀਂ ਆ ਸਰ ਵਕਤ ਨਹੀਂ ਆ ਸਰ ਵਕਤ ਨਹੀਂ ਆ ਜਸੇ ਜੀ ਬਹੁਤ ਬਹੁਤ ਧੰਨਵਾਦ ਜਸੇ ਜੀ ਜਸਤੇਜ ਜੀ ਬਹੁਤ ਧੰਨਵਾਦ ਸੰਜੇ ਜੀ ਤੁਹਾਡਾ ਧੰਨਵਾਦ ਸ਼ਮਿੰਦਰ ਜੀ ਤੁਹਾਡਾ ਧੰਨਵਾਦ ਖੜਿਆਲ ਸਾਹਿਬ ਤੁਹਾਡਾ ਧੰਨਵਾਦ ਰਾਜੂ ਵੀਲੇ ਤੁਹਾਡਾ ਧੰਨਵਾਦ ਅਸੀਂ ਜਿਹੜਾ ਸਵਾਲ ਕੀਤਾ ਸੀਗਾ ਉਹ ਸਵਾਲ ਸੀਗਾ ਰਾਜਪਾਲ ਤੇ ਸਰਕਾਰ ਦੇ ਵਿਚਾਲੇ ਜਿਹੜਾ ਵਿਵਾਦ ਸੀਗਾ ਉਹ ਸੁਪਰੀਮ ਕੋਰਟ ਗਿਆ ਤੇ ਉਹ ਸੁਪਰੀਮ ਕੋਰਟ ਤੇ ਜਿਹੜੀ ਜੱਜਮੈਂਟ ਆ ਉਹਦਾ ਹਵਾਲਾ ਮੁੱਖ ਮੰਤਰੀ ਦਿੱਤਾ ਤੇ ਉਹੀ ਸਵਾਲ ਅਸੀਂ ਪੁੱਛਿਆ ਸੀਗਾ ਇਹ ਡਿਬੇਟ ਦੇ ਵਿੱਚ ਰੋਲ ਮਾਡਲ ਬਣਿਆ ਪੰਜਾਬ ਦੇ ਉੱਤੇ ਬਹੁਤ ਸਾਰੀਆਂ ਬਹਿਸਾਂ ਹੋ ਗਈਆਂ ਬੜੇ ਮੁੱਦੇ ਉੱਠ ਗਿਆ ਤੇ ਸਵਾਲ ਬੜੇ ਬਾਕੀ ਹੈਗੇ ਉਹਨਾਂ ਸਵਾਲਾਂ ਦੇ ਜਵਾਬ ਆਉਣ ਵਾਲੇ ਸਮੇਂ ਸਾਡੇ ਸਾਹਮਣੇ ਆਉਣਗੇ ਬਹੁਤ ਧੰਨਵਾਦ।